वंदन पाद पंकज वंदन सिमरो अंगद दुख निकंदन अमरदास गुर हृदय त्याओ जिहिर दे श्री गुरु रामदास गुण गाओ गुरु अर्जन विघ्नन के नाशक विघ्नन के हरे गोविंद शुभ मत प्रकाशक श्री हर राय नमो कर जोरी नमो कर श्री हर कृष्ण मना बहोरी तेग बहादुर परम कृपाला सतगुर परम कृपाला श्री गुरु गोविंद सिंह विशाला तरों तरा पारे पुने पुन सीसा वाहिगुरु पुने पुन सीसा बंदों बार बार जगदीसा एकंकार सतगुरु ते प्रसाद सच होए वाहिगुरु जी की फतेह है विघ्न विनाशन सोए कहाँ बुद्ध प्रभ तुच्छ हमारी वर्ण सके मेहमा जो तिहारी हम ना सकत कर सिफत तुम्हारी आप लेहो तुम कथा सुधारी हम ना सकत कर सिफत तुम्हारी आप लेहो तुम कथा सुधारी सतनाम श्री वाहिगुरु साहिब जी किसु देश ते संगत आई बंदन करी भेट अरपाई केतक दिन रह बैठे पास करत पहे पुन एम अरदास वाहिगुरु जी का खालसा वाहिगुरु जी की फतेह गुरु महाराज जी साजी नवाजी हुई गुरु खालसा साध संगत जी सतगुरां ने बख्शिश कृपा करके सानू सारिया नू बुलाया है आवो सिख सतगुरु के प्यारे हो गावो सच्ची बाणी बाणी तां गावो गुरु केरी बाणियां सिर बाणी संध्या दे दीवाना विच सोधा रह राज साहिब जी दे पाठ आरती आरती दे कीर्तन सरवण कीते हन आओ हुण अपनियां मन बिरतियां नू सतवें पातशाह श्री गुरु हर राय साहिब जी के चरणों च जोड़िए महाराज के कोल बेअंत संगतां कीरतपुर साहब विखे देशां प्रदेशां तो चल के पहुँचदियाँ गुरु साहिबां दे दर्शन दीदारे करदियाँ गुरु साहब की बाणी गुरु साहब की सिक्ख्या सुन के गुरमत अनुसार अपना जीवन बसर करदियाँ हन जिन्हां विचों एक सन्यासी भगवान गिरी भी गुरु महाराज की शरण विच आया है और फिर बाबा मेहर चंद जी को रह के उदासी पंथ का महान विद्वान प्रचारक बनया प्रचार करन जांदा सी पर उसकी कथा का उदे प्रचार का लोग सत्कार नहीं करते भाव कोई उदे बचन नू सुन के सिखी नहीं धारण करता वो बाबे मेहर चंद जी को आया ते बेनती की बाबा जी मैं जिथे भी कथा करता हाँ उत्थे संगतां ध्यान नाल प्यार नाल मेरी कथा नहीं सुनदियां महाराज सच्चे पातशाह जी ने मैनू आप जी दे चरणां च भेजिया सी हुण मैनू की हुक्म है बाबा मेहर चंद जी ने कहा भी तुहानू गुरु साहब दे कोल जाना चाहीदा है उत्थों बख्शिश लै के फिर प्रचार शुरू करना चाहीदा है सो भगवान गिरी जी बड़े प्रेम विच भेजे हुए
बड़े रंग विच गुरु घर की महिमा नूं समझ के फिर दुबारा गुरु साहब कोल आए। बख्शिश लै के पूर्व देश वल प्रचार करन लई गए, क्योंकि रहिंदे भी पूर्व दे वासी सन। फिर उधर चले गए पटना साहब ते असाम, बिहार, बंगाल, इन्हां इलाकियां च बहुत प्रचार किया। उदासी संपरदा दे जो चार धूणे हन, छे बख्शिशां हन, उन्हां विच्चों ए बख्शिश भगत भगवान जी उत्ते जो होई है, ए भी एक संपरदा बहुत वड्डी है। सिखी दे प्रचार विच इन्हां ने भी पुराने जमाने च बहुत वड्डा रोल अदा किया सी। सो गुरु हर राय साहब की यह बख्शिश है। आओ इस तों अगे होर गुरु के सिखां दे बचन प्यार नाल सरवण करिए। जो जो प्रश्न गुरु के सिखां ने गुरु साहिबां कोलों पुछे, गुरु साहिबां ने उन्हां दे उत्तर दिते, वह भी कथा का आनंद माणिए। सारी संगत प्यार सहित आखिए सतनाम श्री वाहे गुरु साहिब जी, सतनाम श्री वाहे गुरु साहिब जी। किसु देश ते संगत आई, महाराज दे दर्शन करन वास्ते किसे इलाके दी संगत, किसे देश दी संगत कीर्तपुर साहब आई है। बंदन करी भेट अरपाई, महाराज दे चरणा विच आके मथा टेकिया है और अपनी प्रेम भेटा महाराज दे चरणा च अर्पण कीती है। केतक दिन रह बैठे पास, कुछ दिन गुरु महाराज दे कोल रह के बैठ के गुरु के सिखा ने सेवा कीती, संगत कीती। गुरु घर आउंदी सी संगत कोई महीना, कोई दस दिन, कोई पांच दिन रह के जांदे सन। जिन्हें दूरों आते सन उन्ना ज़्यादा टाइम लाते सन, क्योंकि दूरों रोज़ रोज़ आया नहीं जाता। तो इस करके महाराज कोल कुछ समा रह के कथा कीर्तन सुन के बाणी सुन के सिखी दी रीत सीख के जाते सन। तो महाराज का जिहड़ा सब तो वधिया सिद्धांत है, गुरु नानक देव जी का नाम जपो, किरत करो ते वंड के छको। ਇਹ ਸਿਧਾਂਤ ਨੂੰ ਸਮਝ ਕੇ ਸਿੱਖ ਆਪਣਾ ਜੀਵਨ ਗੁਜ਼ਾਰਦੇ ਸਨ। ਇਹ ਕੁਝ ਦਿਨ ਮਹਾਰਾਜ ਦੇ ਕੋਲ ਬੈਠੇ ਰਹੇ ਹਨ। ਕਰਤ ਭਏ ਪੁੰਨ ਇਮ ਅਰਦਾਸ, ਫਿਰ ਇਹਨਾਂ ਸਿੱਖਾਂ ਨੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਸ ਤਰ੍ਹਾਂ ਅਰਦਾਸ ਬੇਨਤੀ ਕੀਤੀ ਹੈ। ਨਾਮ ਧਰੀਕ ਸਿੱਖ ਸਤਿਗੁਰ ਕੇ, ਇਹ ਸੱਚੇ ਪਾਤਸ਼ਾਹ ਅਸੀਂ ਨਾਮ ਧਰੀਕ ਸਿੱਖ ਹਾਂ, ਭਾਵ ਨਾਮ ਮਾਤਰ ਸਿੱਖ ਹਾਂ, ਨਾਂ ਰੱਖਿਆ ਹੋਇਆ ਵੀ ਗੁਰੂ ਕੇ ਸਿੱਖ। ਉੱਦਾਂ ਭਾਵੇਂ ਸਾਡੀ ਸਿੱਖਾਂ ਵਾਲੀ ਕੋਈ ਵੀ ਗੱਲ ਨਹੀਂ, ਸਿੱਖਾਂ ਵਾਲਾ ਕੋਈ ਸਾਡੇ ਵਿੱਚ ਕਸਬ ਨਹੀਂ, ਨਾ ਅਸੀਂ ਸਿੱਖਾਂ ਵਾਲੀ ਜੀਵਨ ਜਾਚ ਸਿੱਖੀ ਹੈ, ਫਿਰ ਵੀ ਮਹਾਰਾਜ ਅਸੀਂ ਤੁਹਾਡੇ ਹਾਂ। ਮਾੜੇ ਹਾਂ, ਚੰਗੇ ਹਾਂ, ਬੁਰੇ ਹਾਂ, ਭਲੇ ਹਾਂ, ਸੱਚੇ ਪਾਤਸ਼ਾਹ ਜੀ ਸਿੱਖ ਤਾਂ ਤੁਹਾਡੇ ਹੀ ਹਾਂ। ਦੁਨੀਆ ਤਾਂ ਇਹੀ ਕਹਿੰਦੀ ਹੈ ਵੀ ਗੁਰੂ ਨਾਨਕ ਦੇ ਸਿੱਖ ਨੇ, ਗੁਰੂ ਹਰ ਰਾਏ ਸਾਹਿਬ ਦੇ ਸਿੱਖ ਨੇ, ਹੋਰ ਸਾਨੂੰ ਕੋਈ ਕਿਸੇ ਰੂਪ 'ਚ ਨਹੀਂ ਜਾਣਦਾ। ਮੋਕੋ ਕੋਏ ਨਾ ਜਾਣਤ, ਕਹੀਏ ਤਾਂ ਦਾਸ ਤੁਮਾਰਾ, ਮੈਨੂੰ ਹੋਰ ਕੋਈ ਨਹੀਂ ਜਾਣਦਾ। ਇਹ ਕਿਹਾ ਜਾਂਦਾ ਕਿ ਮੈਂ ਗੁਰੂ ਕਾ ਸਿੱਖ ਹਾਂ। ਇਸ ਤਰ੍ਹਾਂ ਅਸੀਂ ਨਾਮ ਧਰੀਕ ਸਿੱਖ ਹਾਂ। ਕਰੋ ਬਿਨਾਸਨ ਸੰਸੇ ਉਰਕੇ, ਪਰ ਸਾਡੇ ਮਨ ਦੇ ਜਿਹੜੇ ਸੰਸੇ ਹਨ ਉਹ ਆਪ ਜੀ ਹੀ ਦੂਰ ਕਰ ਸਕਦੇ। ਆਪ ਜੀ ਤੋਂ ਬਿਨਾਂ ਹੋਰ ਸਾਡੇ ਮਨ ਦੇ ਸੰਸੇ ਕੋਈ ਨਹੀਂ ਮਿਟਾ ਸਕਦਾ। ਸਤਿਗੁਰੂ ਜੀ ਪਾਠ ਕਰੈ ਹਮ ਨਿਤ ਗੁਰਬਾਣੀ, ਮਹਾਰਾਜ ਮਨ ਦਾ ਇਹ ਸੰਸਾ ਹੈ, ਅਸੀਂ ਰੋਜ਼ ਗੁਰਬਾਣੀ ਦਾ ਨਿਤਨੇਮ ਕਰਦੇ ਹਾਂ। ਗੁਰਬਾਣੀ ਦਾ, ਸ੍ਰੀ ਜਪਜੀ ਸਾਹਿਬ ਦਾ, ਸੁਖਮਣੀ ਸਾਹਿਬ ਦਾ, ਦੱਖਣੀ ਓਂਕਾਰ, ਸਿੱਧ ਗੋਸ਼ਟ, 52 ਅੱਖਰੀ, ਆਨੰਦ ਸਾਹਿਬ, ਸਹਿਸ ਕਿਰਤੀ ਦੇ ਸਲੋਕ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਹੁਤ ਬੇਅੰਤ ਬਾਣੀਆਂ ਪੁਰਾਤਨ ਸਿੰਘਾਂ ਨੂੰ ਜਵਾਨੀ ਯਾਦ ਹੁੰਦੀਆਂ ਸਨ। ਸਾਧ ਸੰਗਤ ਜੀ ਪੰਜ ਗ੍ਰੰਥੀ ਤਾਂ ਆਮ ਹੀ ਯਾਦ ਹੁੰਦੀ ਸੀ, ਹੁਣ ਤਾਂ ਪੰਜ ਬਾਣੀਆਂ ਵੀ ਕਿਸੇ ਨੂੰ ਯਾਦ ਨਹੀਂ ਲੱਭਦੀਆਂ। ਜਾਪ ਸਾਹਿਬ ਦਾ ਪਾਠ ਕਹੀਏ ਕਹਿੰਦੇ ਆਉਂਦਾ ਨਹੀਂ, ਜਪਜੀ ਸਾਹਿਬ ਵੀ ਕਈ ਨਹੀਂ ਕੰਠ ਕਰਦੇ। ਸੋ ਗੁਰਬਾਣੀ ਜਿਹੜੀ ਹੈ ਵੱਧ ਤੋਂ ਵੱਧ ਪੁਰਾਤਨ ਸਿੰਘ ਕੰਠ ਕਰਕੇ ਸਵੇਰੇ ਉੱਠ ਕੇ ਪੜ੍ਹਿਆ ਕਰਦੇ ਸਨ। ਸੋ ਸਿੱਖਾਂ ਨੇ ਆਖਿਆ ਮਹਾਰਾਜ ਅਸੀਂ ਗੁਰੂ ਕੀ ਬਾਣੀ ਰੋਜ਼ ਨਿਤਨੇਮ ਪੜ੍ਹਦੇ ਹਾਂ, ਅਰਥ ਪਰਮਾਰਥ ਰੀਤ ਨਾ ਜਾਣੀ, ਪਰ ਸਾਨੂੰ ਗੁਰਬਾਣੀ ਦੇ ਅਰਥਾਂ ਦਾ ਕੋਈ ਪਤਾ ਨਹੀਂ।
ना गुरबाणी के अखरी अर्थां दा ज्ञान हुंदा है महाराज, ते ना ही सानू बाणी दा परमार्थ पता लगता है। एक अर्थ हुंदा, एक परम अर्थ हुंदा है। अर्थ हुंदा है अखरी अर्थ, भी जिवें सोचा सोच ना हो गई, तो इहदा अखरी अर्थ यह है भी पवित्रता रखण नाल पवित्र नहीं हुंदा। ते जदों ज्यों ज्यों इहदे अर्थ डूंघे जावांगे तो फिर वह शरीर की सुचम भी है, फिर मन की सुचम है, इंद्रिया की सुचम है। अखां द्वारा बुरा देखना नहीं, कन्नां द्वारा सुनना नहीं, ते मन करके बुरा फुल फुरना नहीं करना, बुद्धि करके कोई बुरा निर्णय नहीं करना। इस नूं कहिंदे आ अंदर की सोच। फिर ज्यों ज्यों डूंघे अर्थ वह परमार्थ हो जाता है। असीं ना तां गुरबाणी के अर्थां का ज्ञान रखते हैं गुरु जी, ते ना सानू गुरबाणी दे परम अर्थां दा ज्ञान है। जो मार्ग गुर शब्द बतायव, बस जो गुरु दे शब्द विच रस्ता दस्या गया है भी ए काम करने ने, ए नहीं करने, सो हम ते नह जाए कमायव। ओ जिहड़े गुरु महाराज ने काम दसे ने, जो रहत बहत दसी है, वह साढ़े कोलों कमाई नहीं जाती। असी बाणी दा, पहली गल तां बाणी दा रहस्य नहीं समझदे, फिर बाणी दे उत्ते अमल भी साढ़े तो नहीं हुंदा। बाणी जिहड़े कर्मां नूं त्यागण नूं कहिंदी, असी त्याग नहीं सकदे। त्यागना त्यागण नीका, काम क्रोध लोभ त्यागना, ते होर जिहड़े काम बाणी करन नूं कहिंदी है उह असी कर नहीं सकदे। पाठ करन को नेम निभाह, बस सिर्फ पाठ करन दा नेम निभा दिंदे आ, वी पाठ कर लिया, नेम कर लैंदे हाँ, नितनेम कर लिया, सवेरे पाणी पढ़ ली, शाम नू रहरास कर ली, सौण लग्या कीर्तन सवेरे दा पाठ कर, यह नेम तो निभाई जाने हाँ, पर महाराज बाणी दा अनुभव नहीं साडा, बाणी साडे हिरदे च वसी नहीं। कह लो बाणी दे अर्थ परमार्थ दी भी सानू सोझी नहीं हुंदी। सतगुरु जी पढ़ा सदा बाणी अवगाह, बस बाणी पढ़ते हाँ, पढ़ छड़दे हाँ, पर बाणी पढ़ के अंदर कोई साडे महाराज जी असर हुंदा कि नहीं हुंदा, ये सानू नहीं पता। क्या होवै गत अंत हमारी, महाराज अंत नू साडा की बनेगा, साडी मुक्ति हो जाएगी, साडा कल्याण हो जाएगा इन्ना कुछ करन नाल, क्योंकि मन तां टिकदा नहीं। बाणी पढ़दे रहिंदे आ, घंटा दो घंटा बाणी पढ़दे आ, मन किते किते घूमदा है, किते किते उडारियां मारदा है, ते महाराज इस तरह जे रहा तां की साडा कल्याण हो जाएगा, अंत नूं साडा की बनेगा। क्योंकि सारे आपां जिन्ने भी लोग आ, भावें आस्तक हाँ भावें नास्तक हाँ, मौत का डर तो सारियां नूं ही है। मरन तो बाद की होएगा ये भी चिंता है। मरण काल का त्रास निवरिया, रोह चौ पई साहब दे विच इह महाराज की पंगती पढ़ी दी है। मरण काल का, मरण दे टाइम का जो त्रास डर है, वो डर दूर हो जाए, की बनेगा साडा, साडी आत्मा का, यह सारियां वास्ते सवाल है, सारिया के लिए चिंता का विषय है। सानू भी चिंता है कि अंत नू साडा की बनेगा। एह संदेह नित हृदय मजारी, असी पाप कीते हैं, बाणी च बचन आंदा है ना, फरीदा दर दरवाजे जाए के क्यों डिठो कड़ियाल, एहो निदोसा मारिए हम दोसा दा क्या हाल। दरवाजे ते घड़ियाल दे उत्ते घंटे घंटे बाद घड़िए घड़िए मारिए, पहरी लहर सजाए, हर घड़ी बाद थोड़ा पैंदा है, घड़ियाल नूं मार पैंदी है, उस चों आवाज़ आउंदी है। कहिंदे जिहड़े बंदे साडे वर्गे दोषी हन, वह तां घड़ियाल ने तां कोई गलती कीती नहीं, फिर भी उहदे ते थोड़ा वजदा है, ते असी तां रोज़ ही हजारां गलतियां करदे हां, साडा की बनेगा। महाराज ये कृपा करके दसो। अस उत्तर बूझै अत बाढे, महाराज साडे मन दा संसा दूर कर दिओ, ये सवाल दा जवाब दिओ भी बाणी सिर्फ बाणी पढ़दे हां, घंटा दो घंटे पाठ कर लिया रोज़ दा, पर मन साडा कोई नहीं जे टिकदा। मन साडा किधर दी किधर गेड़े लांदा रहिंदा है। सच्चे पातशाह जी
ਬਾਣੀ ਦੇ ਅਰਥਾਂ ਦੀ ਵੀ ਸਾਨੂੰ ਸਮਝ ਨਹੀਂ ਆਉਂਦੀ, ਪਰਮਾਰਥ ਦੀ ਵੀ ਸਾਨੂੰ ਸਮਝ ਕੋਈ ਨਹੀਂ। ਮੋਟੀ ਬੁੱਧੀ ਹੈ, ਜਿਹਦੀ ਬੁੱਧੀ ਮੋਟੀ ਹੋਵੇਗੀ ਸਾਧ ਸੰਗਤ ਜੀ, ਉਹਨੂੰ ਬਾਣੀ ਦੀ ਕੀ ਸਮਝ ਆਉਣੀ ਹੈ। ਇਹ ਤਾਂ ਅੰਤਕਰਨ ਜਿਉਂ ਜਿਉਂ ਨਿਰਮਲ ਹੋਵੇਗਾ, ਮਨ ਸ਼ੁੱਧ ਹੋਵੇਗਾ, ਤਿਉਂ ਤਿਉਂ ਬਾਣੀ ਦੀ ਸਮਝ ਪੈਂਦੀ ਹੈ। ਜਦੋਂ ਸਾਡੇ ਮਨ ਦੀ ਬਿਰਤੀ ਤਾਮਸੀ ਹੁੰਦੀ ਹੈ ਜਾਂ ਰਾਜਸੀ ਹੁੰਦੀ, ਉਦੋਂ ਬਿਲਕੁਲ ਪਤਾ ਨਹੀਂ ਲੱਗਦਾ। ਫੁਰਨੇ ਉੱਧਰ ਰਤਮੋਗੁਣੀ ਬਿਰਤੀਆਂ ਅਤੇ ਰਜੋਗੁਣੀ ਬਿਰਤੀਆਂ ਬਾਹਰ ਹੀ ਘੁੰਮਦੀਆਂ ਰਹਿੰਦੀਆਂ, ਅਤੇ ਜਦੋਂ ਕਿਤੇ ਬਿਰਤੀ ਕਾਗਰ ਹੁੰਦੀ ਸਤੋਗੁਣ ਨਾਲ ਹੁੰਦੀ ਹੈ, ਉਦੋਂ ਕੋਈ ਪੰਕਤੀ ਗੁਰਬਾਣੀ ਦੀ ਸਮਝ ਆਉਂਦੀ ਹੈ। ਇਸ ਕਰਕੇ ਮਹਾਰਾਜ ਜੀ ਸਾਡਾ ਕੀ ਬਣੇਗਾ, ਸਾਨੂੰ ਇਹ ਸ਼ੰਕਾ ਹੈ, ਆਪ ਉੱਤਰ ਦਿਓ। ਕਹਿ ਸਭ ਹੱਥ ਜੋੜ ਪਏ ਠਾਡੇ, ਸਾਰੀ ਸੰਗਤ ਹੱਥ ਜੋੜ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰ ਰਹੀ ਹੈ, ਖਲੋਤੀ ਹੈ ਸਾਰੀ ਸੰਗਤ। ਸ਼੍ਰੀ ਹਰ ਰਾਏ ਕਛੂ ਨਹਿ ਕਹਿਓ, ਗੁਰੂ ਹਰ ਰਾਏ ਸਾਹਿਬ ਜੀ ਕੋਈ ਜਵਾਬ ਨਹੀਂ ਦਿੱਤਾ। ਸਾਰੇ ਸਿੱਖ ਹੱਥ ਜੋੜ ਕੇ ਖੜ੍ਹੇ ਰਹੇ। ਮਹਾਰਾਜ ਨੇ ਉਹਨਾਂ ਦੀ ਗੱਲ ਦਾ, ਉਹਨਾਂ ਦੇ ਬਚਨ ਦਾ, ਉਹਨਾਂ ਦੇ ਸਵਾਲ ਦਾ ਕੋਈ ਉੱਤਰ ਜਵਾਬ ਨਹੀਂ ਦਿੱਤਾ। ਸਭ ਕੇ ਮਨ ਮੈਂ ਸੰਸਾ ਰਹਿਓ, ਸੰਸਾ ਉਹਨਾਂ ਦਾ ਉੱਦਾਂ ਹੀ ਰਹਿ ਗਿਆ। ਉਹ ਵਿਚਾਰੇ ਸੋਚਦੇ ਪਤਾ ਨਹੀਂ ਗੁਰੂ ਸਾਹਿਬ ਨੇ ਕਿਉਂ ਨਹੀਂ ਸਾਨੂੰ ਜਵਾਬ ਦਿੱਤਾ। ਇਸ ਤਰ੍ਹਾਂ ਉਹ ਚੁੱਪ ਕਰ ਗਏ। ਗੁਰੂ ਸਾਹਿਬ ਨੇ ਅੱਗੋਂ ਕੋਈ ਜਵਾਬ ਨਹੀਂ ਦਿੱਤਾ। ਤੇਹ ਸ਼ਿਨ ਹੋਏ ਤੁਰੰਗ ਅਸਵਾਰ, ਇਹਨੇ ਨੂੰ ਦੁਪਹਿਰ ਦਾ ਟਾਈਮ ਹੋ ਗਿਆ, 2 ਵਜੇ ਮਹਾਰਾਜ ਘੋੜੇ ਤੇ ਸਵਾਰ ਹੋ ਕੇ ਗਮਨੇ ਬਾਹਰ ਹੇਤ ਸ਼ਿਕਾਰ, ਸ਼ਿਕਾਰ ਖੇਡਣ ਨੂੰ ਬਾਹਰ ਚਲੇ ਗਏ ਸਤਵੇਂ ਪਾਤਸ਼ਾਹ ਜੀ। ਬਰਖਾ ਹੋਏ ਹਟੀਤ ਸਕਾਲਾ, ਸਾਧ ਸੰਗਤ ਜੀ ਨਾਲ ਉਸ ਜਿਹੜੀ ਸੰਗਤ ਸੀ ਉਹਨੂੰ ਵੀ ਲੈ ਗਏ ਵੀ ਆਓ ਭਾਈ ਤੁਹਾਨੂੰ ਵੀ ਸੈਰ ਸ਼ਿਕਾਰ ਤੇ ਲੈ ਚਲੀਏ। ਸਾਰੇ ਸੰਗਤ ਸਮੇਤ ਮਹਾਰਾਜ ਘੋੜੇ ਤੇ ਚੜ ਕੇ ਜਦੋਂ ਬਾਹਰ ਨਿਕਲੇ ਤੇ ਉਸ ਵੇਲੇ ਸਾਧ ਸੰਗਤ ਜੀ ਮੀਂਹ ਹੋ ਪੈ ਕੇ ਹਟਿਆ ਸੀਗਾ, ਬਰਸਾਤ ਹੋ ਕੇ ਵਰਖਾ ਹੋਏ ਹਟੀ ਤਤਕਾਲਾ, ਉਸੇ ਵੇਲੇ ਅਜੇ ਮੀਂਹ ਹਟਿਆ ਹੀ ਸੀ, ਥੋੜਾ ਚਿਰ ਹੋਇਆ ਸੀ ਮੀਂਹ ਪੈ ਕੇ ਹਟਿਆ ਨੂੰ। ਸੂਰਜ ਨਿਕਸਿਓ ਤੇ ਉਤ ਬਿਸਾਲਾ, ਤੇ ਜਦੋਂ ਮੀਂਹ ਪੈਣ ਕੇ ਹਟਦਾ ਨਾ ਫਿਰ ਸੂਰਜ ਦੀਆਂ ਕਿਰਨਾਂ ਸਿੱਧੀਆਂ ਪੈਂਦੀਆਂ, ਸਮਾਨ ਜਿਹੜਾ ਸਾਫ਼ ਹੋ ਜਾਂਦਾ, ਮਿੱਟੀ ਘੱਟਾ ਸਾਰਾ ਬਹਿ ਜਾਂਦਾ, ਸੂਰਜ ਦੀਆਂ ਕਿਰਨਾਂ ਤਿੱਖੀਆਂ ਪੈਂਦੀਆਂ ਹਨ ਉਸ ਵੇਲੇ। ਮਗ ਮਹੋ ਹੰਡੀ ਪੁਰਾਤ ਨਹਿਰੀ, ਮਹਾਰਾਜ ਸੱਚੇ ਪਾਤਸ਼ਾਹ ਘੋੜੇ ਤੇ ਤੁਰੇ ਜਾਂਦੇ ਆ, ਮੀਂਹ ਪੈ ਕੇ ਹਟਿਆ ਹੈ, ਸੂਰਜ ਦੀਆਂ ਕਿਰਨਾਂ ਬੜੀਆਂ ਤਿੱਖੀਆਂ ਧਰਤੀ 'ਤੇ ਪੈ ਰਹੀਆਂ ਨੇ। ਰਸਤੇ ਦੇ ਵਿੱਚ ਇੱਕ ਹਾਂਡੀ ਟੁੱਟੀ ਹੋਈ ਪਈ ਹੈ, ਪੁਰਾਣੀ ਹਾਂਡੀ ਉਹ ਟੁੱਟੀ ਹੋਈ ਹੈ। ਤਹਾਂ ਠੀਕਰੀ ਚਮਕ ਕਨੇਰੀ, ਅਤੇ ਹਾਂਡੀ ਦੀਆਂ ਠੀਕਰੀਆਂ ਪਈਆਂ ਨੇ। ਜਿਹੜੇ ਤਾਂ ਪੰਜਾਬ 'ਚੋਂ ਆਏ ਨੇ ਉਹਨਾਂ ਨੂੰ ਤਾਂ ਹਾਂਡੀ ਦਾ ਪਤਾ ਲੱਗ ਗਿਆ ਹੋਣਾ, ਜਿਹੜੇ ਬੱਚੇ ਸ਼ਾਇਦ ਇੱਥੇ ਨੇ ਉਹਨਾਂ ਨੂੰ ਨਹੀਂ ਪਤਾ। ਹਾਂਡੀ ਸਾਧ ਸੰਗਤ ਜੀ ਮਿੱਟੀ ਦਾ ਦੇਗਾ, ਮਿੱਟੀ ਦਾ ਭਾਂਡਾ ਹੁੰਦਾ, ਜਿਵੇਂ ਘੜਾ ਹੁੰਦਾ, ਘੜੇ 'ਚ ਆਪਾਂ ਪਾਣੀ ਪਾ ਲੈਂਦੇ ਹਾਂ, ਹਾਂਡੀ ਉਹਨੂੰ ਕਹਿੰਦੇ ਹਾਂ ਜਿਹਦੇ ਵਿੱਚ ਕਰਨੀ, ਹਾਂਡੀ ਦੇ ਵਿੱਚ ਕਈ ਵਾਰੀ ਦੁੱਧ ਵੀ ਕਾੜਨਾ, ਉਹਨੂੰ ਕਾੜਨੀ ਵੀ ਕਹਿ ਦਿੰਦੇ ਆ, ਤੌੜੀ ਵੀ ਕਹਿ ਦਿੰਦੇ ਆ, ਹਾਂਡੀ ਵੀ ਕਹਿ ਦਿੰਦੇ ਆ, ਦੇਗਾ ਵੀ ਕਹਿ ਦਿੰਦੇ ਮਿੱਟੀ ਦਾ। ਮਾਈ ਦਾ ਘਿਓ ਦਾ ਭਾਂਡਾ ਟੁੱਟ ਗਿਆ ਸੀਗਾ, ਪੁਰਾਣੇ ਸਮੇਂ ਦਾ ਟੁੱਟਾ ਪਿਆ ਸੀ। ਥਿਤ ਹੋਏ ਗੁਰੂ ਮੰਗਾਵਨ ਕਰੀ, ਗੁਰੂ ਸਾਹਿਬ ਨੇ ਘੋੜਾ ਰੋਕ ਲਿਆ, ਘੋੜਾ ਰੋਕ ਕੇ
ਅਤੇ ਸਿੱਖਾਂ ਨੂੰ ਕਹਿੰਦੇ ਵੀ ਉਹ ਜਿਹੜੀ ਭਾਂਡੇ ਟੁੱਟੀ ਹਾਂਡੀ ਦੇ ਠੀਕਰੇ ਪਏ ਹਨ ਉਹ ਚੁੱਕ ਕੇ ਲਿਆਓ। ਨਿਜ ਕਰ ਮਹਿ ਤਰ ਪਾਕ ਬਖਾਨਾ। ਸੇਵਾਦਾਰ ਗਏ ਜਾ ਕੇ ਹਾਂਡੀ ਦੀਆਂ ਠੀਕਰੀਆਂ ਚੁੱਕ ਲਿਆਏ, ਮਹਾਰਾਜ ਦੇ ਅੱਗੇ ਇੱਦਾਂ ਕਰ ਦਿੱਤੀਆਂ। ਸਤਿਗੁਰੂ ਇੱਕ ਠੀਕਰੀ ਫੜ ਕੇ ਹੱਥ ਵਿੱਚ ਅਤੇ ਸੰਗਤ ਨੂੰ ਬੋਲੇ, ਬਾਣੀ ਪਾਠ ਪ੍ਰਸ਼ਨਿਤ ਮਠਾਨਾ। ਬਈ ਸਿੱਖੋ, ਤੁਸੀਂ ਇਹ ਪ੍ਰਸ਼ਨ ਕੀਤਾ ਹੈ, ਇਹ ਸਵਾਲ ਕੀਤਾ ਹੈ ਵੀ ਅਸੀਂ ਬਾਣੀ ਪੜ੍ਹਦੇ ਹਾਂ ਪਰ ਸਾਨੂੰ ਬਾਣੀ ਦੀ ਸਮਝ ਨਹੀਂ ਆਉਂਦੀ, ਬਾਣੀ ਦੇ ਅਰਥ ਪਰਮਾਰਥ ਦਾ ਪਤਾ ਨਹੀਂ ਚੱਲਦਾ, ਕੀ ਬਾਣੀ ਪੜ੍ਹੀ ਦਾ ਸਾਨੂੰ ਫਾਇਦਾ ਹੋਵੇਗਾ? ਜੇ ਸਾਨੂੰ ਬਾਣੀ ਦੇ ਅਰਥਾਂ ਦੀ ਵੀ ਸਮਝ ਨਹੀਂ ਆਉਂਦੀ, ਬਾਣੀ ਦੇ ਪਰਮਾਰਥ ਦੀ ਵੀ ਸਾਨੂੰ ਸਮਝ ਨਹੀਂ ਆਉਂਦੀ ਪਰ ਅਸੀਂ ਪਾਠ ਕਰਦੇ ਹਾਂ ਨੇਮ ਨਾਲ, ਰੋਜ਼ ਸੁਖਮਣੀ ਸਾਹਿਬ ਦਾ ਪਾਠ ਕਰੀਏ, ਭਾਵੇਂ ਜਪਜੀ ਸਾਹਿਬ ਦਾ ਕਰੀਏ, ਭਾਵੇਂ ਆਸਾ ਦੀ ਵਾਰ ਦਾ ਕਰੀਏ, ਜਾਂ ਪੰਜ ਗ੍ਰੰਥੀ ਦਾ ਪਾਠ ਕਰੀਏ, ਜਿੰਨਾ ਵੀ ਬਾਣੀ ਪਾਠ ਕਰਨਾ ਕਰਦੇ ਹਾਂ ਨਿਤਨੇਮ ਨਾਲ, ਕੀ ਗੁਰੂ ਸਾਹਿਬ ਸਾਨੂੰ ਇਹਦਾ ਫਲ ਮਿਲ ਸਕਿਆ ਕੁਝ, ਇਹਦਾ ਕੋਈ ਫਾਇਦਾ ਹੋਵੇਗਾ? ਕਿਉਂਕਿ ਮਨ ਤਾਂ ਲੱਗਦਾ ਨਹੀਂ। ਕਈ ਲੋਕਾਂ ਦਾ ਇਹ ਸਾਰੀ ਦੁਨੀਆ 'ਚ 90-99% ਸੰਗਤ ਦਾ ਸਵਾਲ ਹੈ ਜਿਹੜੇ ਰੋਜ਼ ਨਿਤਨੇਮ ਕਰਦੇ। ਅਸੀਂ ਵੀ ਸਾਧ ਸੰਗਤ ਜੀ ਨਿਤਨੇਮ ਦਾ ਕਰਦੇ ਹਾਂ ਸਵੇਰੇ ਉੱਠ ਕੇ, ਕੋਈ ਜਪਜੀ ਸਾਹਿਬ ਦਾ ਕਰਦਾ, ਕੋਈ ਪੰਜ ਬਾਣੀਆਂ ਦਾ ਕਰਦਾ, ਕੋਈ ਇਸ ਤੋਂ ਵੀ ਜ਼ਿਆਦਾ ਸੁੰਦਰ ਗੁਟਕੇ ਦਾ ਕਰਦਾ, ਕੋਈ ਪੰਜ ਗ੍ਰੰਥੀ ਦਾ ਕਰਦਾ, ਜਿੰਨਾ ਜਿੰਨਾ ਕਿਸੇ ਦਾ ਨੇਮ ਬਣਿਆ ਹੋਇਆ ਸਾਰੇ ਸਿੰਘ ਪਾਠ ਕਰਦੇ। ਅਤੇ ਸਾਡਾ ਵੀ ਮਨ ਸਾਰਿਆਂ ਦਾ ਤੁਹਾਨੂੰ ਪਤਾ ਹੀ ਹੈ ਵੀ ਸਾਰੇ ਪਾਠ 'ਚ ਨਹੀਂ ਲੱਗਦਾ, ਘੰਟਾ ਪਾਠ ਕਰੀਦਾ, ਕਿਤੇ ਇੱਕ ਅੱਧੀ ਪੰਗਤੀ 'ਚ ਮਨ ਲੱਗ ਗਿਆ, ਕਿਤੇ ਉਹ ਵੀ ਨਾ ਲੱਗਿਆ। ਇੱਦਾਂ ਸਾਡੀ ਰੋਜ਼ ਦੀ ਜਿਹੜੀ ਹੈ ਇਹ ਸਾਡੀ ਸਾਧਨਾ ਦੇ ਵਿੱਚ ਸਾਨੂੰ ਰੋਜ਼ ਅਨੁਭਵ ਹੁੰਦਾ। ਅਤੇ ਗੁਰੂ ਸਾਹਿਬ ਜੀ ਨੂੰ ਪੁੱਛ ਰਹੇ ਨੇ ਸਿੱਖ ਮਹਾਰਾਜ, ਇਹਦਾ ਕੋਈ ਫਲ ਹੋਵੇਗਾ? ਸਤਿਗੁਰੂ ਹੁਣ ਦੱਸਣ ਲੱਗੇ ਉਹਦਾ ਫਲ। ਹਾਂਜੀ, ਤਿਸ ਕੋ ਉੱਤਰ ਦੀਜਹਿ ਸਾਰੇ। ਮਹਾਰਾਜ ਕਹਿੰਦੇ ਜਿਹੜਾ ਤੁਸੀਂ ਸਵਾਲ ਪੁੱਛਿਆ ਸੀ ਵੀ ਪਾਠ ਕਰਨ ਦਾ ਕੀ ਫਾਇਦਾ ਜੇ ਮਨ ਤਾਂ ਲੱਗਦਾ ਨਹੀਂ, ਇਹਦਾ ਉੱਤਰ ਸੁਣੋ, ਇਹਦਾ ਜਵਾਬ ਲਵੋ ਭਾਈ ਸਾਰੇ ਸਿੱਖ। ਜੋ ਗੁਰ ਸ਼ਬਦ ਕਮਾਵਹਿ ਪਿਆਰੇ। ਇਹ ਭਾਈ ਜਿਹੜੇ ਗੁਰੂ ਦੇ ਪਿਆਰੇ ਹਨ, ਗੁਰੂ ਦੇ ਸ਼ਬਦ ਦੀ ਕਮਾਈ ਕਰਦੇ ਹਨ, ਗੁਰਬਾਣੀ ਪੜ੍ਹਦੇ ਹਨ, ਨਿਤਨੇਮ ਕਰਦੇ ਹਨ, ਵਾਹਿਗੁਰੂ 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 ਮਾਲਾ ਨਾਲ ਜਪਣਾ, ਜਾਂ ਹੱਥਾਂ ਦੀਆਂ ਉਂਗਲਾਂ 'ਤੇ ਜਪਣਾ, ਜਾਂ ਫਿਰ ਰਸਨਾ ਨਾਲ ਜਪਣਾ, ਜਾਂ ਫਿਰ ਸੁਰਤੀ ਨਾਲ ਜਪਣਾ, ਇਹ ਤਾਂ ਵੱਖਰੀਆਂ ਵੱਖਰੀਆਂ ਸਟੇਜਾਂ ਹਨ। ਕੋਈ ਕਿਸੇ ਦਾ ਅਭਿਆਸ ਕਿਸੇ ਤਰ੍ਹਾਂ ਚੱਲਦਾ ਹੈ, ਕਿਸੇ ਦਾ ਕਿਸੇ ਤਰ੍ਹਾਂ ਚੱਲਦਾ ਹੈ। ਕੋਈ ਗੁਰਬਾਣੀ ਨੂੰ ਕੀਰਤਨ ਦੇ ਦੁਆਰਾ ਗਾਉਂਦੇ ਹਨ, ਅਤੇ ਕਈ ਗੁਰਬਾਣੀ ਦਾ ਪਾਠ ਕਰਦੇ ਹਨ, ਕਈ ਗੁਰਬਾਣੀ ਦੀ ਕਥਾ ਕਰਦੇ ਹਨ। ਜਿਹੜੇ ਵੀ ਸਿੱਖ ਗੁਰਬਾਣੀ ਦੀ ਵਿਚਾਰ ਪਾਠ ਕਰਦੇ ਹਨ, ਸੋ ਜਨ ਭੁਗਤ ਮੁਕਤ ਸੁਖ ਪਾਵੇ। ਮਹਾਰਾਜ ਕਹਿੰਦੇ ਜਿਹੜੇ ਪ੍ਰੇਮ ਨਾਲ ਬਾਣੀ ਪੜ੍ਹਦੇ ਨੇ ਉਹਨਾਂ ਨੂੰ ਮੁਕਤੀ ਵੀ ਮਿਲਦੀ, ਉਹਨਾਂ ਨੂੰ ਭੁਗਤੀ ਵੀ ਮਿਲਦੀ ਹੈ। ਮੁਕਤ ਔਰ ਭੁਗਤ ਦੇ ਸੁੱਖ ਮਿਲਦੇ ਹਨ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ। ਮਹਾਰਾਜ ਕਹਿੰਦੇ ਅਕਾਲ ਪੁਰਖ ਪਰਮੇਸ਼ਰ ਦੀ ਇਹ ਬਾਣੀ ਹੈ ਭਾਈ ਸਿੱਖੋ, ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਿਟਾਈ। ਇਹਨੂੰ ਕੋਈ ਪ੍ਰੇਮ ਨਾਲ ਪੜ੍ਹੇ, ਇੱਛਾ ਨਾਲ ਪੜ੍ਹੇ, ਅਤੇ ਭਾਵੇਂ ਕੋਈ ਬਿਨਾਂ ਇੱਛਾ ਦੇ ਵੀ ਪੜ੍ਹੇ, ਉਹਨੂੰ ਵੀ ਇਹ ਫਾਇਦਾ ਜ਼ਰੂਰ ਦਿੰਦੀ ਹੈ। ਚਲਹਿ ਪੰਥ ਜੋ ਸ਼ਬਦ ਸ਼ਬਦ ਬਤਾਵੈ। ਜਿਹੜਾ ਗੁਰਬਾਣੀ 'ਚ ਪ੍ਰਸਤਾ ਦੱਸਿਆ ਹੈ, ਸ਼ਬਦ ਦੇ ਵਿੱਚ ਬਾਣੀ ਦੇ ਵਿੱਚ ਸਿੱਖਿਆ ਦਿੱਤੀ, ਆਹ ਕੰਮ ਕਰਨਾ ਨਹੀਂ ਕਰਨਾ, ਗੁਰਬਾਣੀ ਦੇ ਦੱਸੇ ਮੁਤਾਬਕ, ਗੁਰਬਾਣੀ ਦੇ ਦੱਸੇ ਪੰਥ ਮੈਨੇ ਰਸਤੇ 'ਤੇ ਜਿਹੜਾ ਤੁਰਦਾ ਹੈ, ਪਾਠ ਸਧਾਰਨ ਜੋ ਨਿਤ ਕਰੇ। ਸਧਾਰਨ ਪਾਠ ਕਰਦਾ ਰੋਜ਼, ਭਾਵ ਬੜੇ ਪ੍ਰੇਮ ਨਾਲ ਰੋਜ਼ ਸਿੱਖ ਬਾਣੀ ਪੜ੍ਹਦਾ, ਭਾਵੇਂ ਉਹ ਗੁਰੂ ਗ੍ਰੰਥ ਸਾਹਿਬ ਦਾ ਸਹਿਜ ਪਾਠ ਕਰਦਾ, ਭਾਵੇਂ ਉਹ ਕਿਸੇ ਬਾਣੀ ਦਾ ਨੇਮ ਰੱਖਿਆ ਹੋਇਆ ਵੀ ਮੈਂ ਇੰਨੇ ਦਿਨ ਇਹ ਬਾਣੀ ਪੜ੍ਹਨੀ ਹੈ, ਪੰਜ ਬਾਣੀਆਂ ਅਤੇ ਰਹਿ ਰਾਸ ਅਤੇ ਕੀਰਤਨ ਸੋਏ ਲਾਏ, ਤਾਂ ਰੋਜ਼ ਦਾ ਹੀ ਸਿੰਘ ਕਰਦਾ ਹੀ ਹੈ। ਜਿਵੇਂ ਕੋਈ ਹੋਰ ਬਾਣੀ ਦਾ ਨੇਮ ਰੱਖ ਲੈਂਦੇ, 40 ਦਿਨ ਸੁਖਮਣੀ ਸਾਹਿਬ ਕਰਾਂਗੇ, ਜਾਂ 1 ਸਾਲ ਸਭ ਸੁਖਮਣੀ ਸਾਹਿਬ ਕਰਾਂਗੇ, 1.25 ਸਾਲ ਕਰਾਂਗੇ, ਜਾਂ ਸਾਰੀ ਉਮਰ ਵੀ ਕਰਨਾ, ਇੱਦਾਂ ਵੀ ਅਰਦਾਸੀ ਕਰ ਲੈਂਦੇ ਹੈ। ਬਾਣੀ ਪੜ੍ਹਦੇ ਆ ਜਿਹੜੇ ਸਿੱਖ,
ਨੇਮ ਨਿਭਾਹਨ ਮੈਂ ਅਨੁਸਰੇ। ਬਾਣੀ ਦਾ ਨੇਮ ਨਿਭਾਉਂਦੇ, ਵੱਧ ਤੋਂ ਵੱਧ ਬਾਣੀ ਪੜ੍ਹਦੇ। ਸਾਧ ਸੰਗਤ ਜੀ, ਜਿੰਨਾ ਬਾਣੀ ਪੜ੍ਹ ਲਓਗੇ ਓਨਾ ਹੀ ਤੁਹਾਡੀ ਆਤਮਾ ਦਾ ਭੋਜਨ ਤੁਹਾਨੂੰ ਮਿਲ ਜਾਏਗਾ। ਮਹਾਰਾਜ ਕਹਿੰਦੇ ਜਿਹੜੇ ਨੇਮ ਨਾਲ ਬਾਣੀ ਪੜ੍ਹਦੇ ਹਨ ਗੁਰੂ ਕੇ ਸਿੱਖ, ਪਾਠ ਪ੍ਰਤਾਪ ਕਰੈ ਗਤ ਐਸੀ। ਗੁਰਬਾਣੀ ਦਾ ਪਾਠ ਇੰਨੀ ਸ਼ਕਤੀ ਰੱਖਦਾ ਹੈ, ਗੁਰਬਾਣੀ ਦੇ ਪਾਠ ਦਾ ਇੰਨਾ ਮਹਾਤਮ ਹੈ, ਇਸ ਤਰ੍ਹਾਂ ਦੀ ਗਤੀ ਕਰ ਦਿੰਦਾ, ਇਸ ਤਰ੍ਹਾਂ ਦੀ ਹਾਲਤ ਹੁੰਦੀ ਹੈ। ਸੁਣੋ ਸ਼ਰੋਣ ਹਮ ਪਾਖੈ ਜੈਸੀ। ਭਾਈ ਸਿੱਖੋ, ਜਿਹੜਾ ਤੁਸੀਂ ਸਵਾਲ ਕੀਤਾ ਸੀ ਤੁਹਾਨੂੰ ਦੱਸਦੇ ਹਾਂ, ਸੁਣੋ, ਸਮਝਣ ਦੀ ਕੋਸ਼ਿਸ਼ ਕਰੋ ਸਾਡੇ ਬਚਨਾਂ ਨੂੰ। ਜਿਮ ਠੀਕਰੀ ਬਹੁ ਬਰਖ ਬਿਤਾਈ। ਆਹ ਦੇਖੋ ਠੀਕਰੀਆਂ, ਦੇਖੋ ਇਹ ਠੀਕਰੀਆਂ ਉਸ ਭਾਂਡੇ ਦੀਆਂ ਹਨ ਜਿਸ ਵਿੱਚ ਕਦੀ ਘਿਓ ਪਿਆ ਹੋਇਆ ਸੀਗਾ, ਜਿਹੜੀ ਚਾਟੀ ਵਿੱਚ ਸਵਾਣੀਆਂ ਕਦੀ ਲੱਸੀ ਰਿੜਕਦੀਆਂ, ਦੁੱਧ ਰਿੜਕਦੀਆਂ, ਮੱਖਣ ਰਿੜਕਦੀਆਂ ਸਨ, ਵਿੱਚ ਘਿਓ ਰਹਿੰਦਾ ਸੀ ਇਹਨਾਂ ਦੇ। ਲੱਗੇ ਤੇਜ ਨਿਕਸੀ ਚਿਕਨਾਈ। ਅਤੇ ਆ ਪਤਾ ਨਹੀਂ ਕਦੋਂ ਦੀ ਇਹ ਹਾਂਡੀ ਟੁੱਟੀ ਹੋਈ ਹੈ, ਹੋ ਸਕਦਾ 10 ਸਾਲ ਪਹਿਲਾਂ, 5 ਸਾਲ ਪਹਿਲਾਂ ਘਿਓ ਪਿਆ ਹੋਵੇ। ਇਹ ਟੁੱਟ ਗਈ, ਭਾਂਡਾ ਟੁੱਟ ਗਿਆ, ਬਾਹਰ ਸਿੱਟ ਦਿੱਤਾ ਘਰ ਵਾਲਿਆਂ ਨੇ ਚੁੱਕ ਕੇ। ਅੱਜ ਸੂਰਜ ਦੀਆਂ ਕਿਰਨਾਂ ਪਈਆਂ, ਸੂਰਜ ਦੀਆਂ ਕਿਰਨਾਂ ਪੈ ਕੇ ਇਹ ਠੀਕਰੀਆਂ ਚਮਕ ਰਹੀਆਂ ਹਨ। ਚਮਕਣ ਦਾ ਕਾਰਨ ਕੀ ਹੈ, ਵੀ ਜਿਹੜਾ ਉੱਤੇ ਘਿਓ ਸੀਗਾ, ਥੰਧਾ ਸੀਗਾ, ਉਹ ਥਿੰਧਾ ਜਿਹੜਾ ਹੈ ਉਹ ਚਿਕਣਾਈ ਜਿਹੜੀ ਹੈ ਚਮਕ ਰਹੀ ਹੈ, ਉੱਤੇ ਸੂਰਜ ਦੀਆਂ ਕਿਰਨਾਂ ਪੈਂਦੀਆਂ ਅਤੇ ਉਹ ਪਿੰਗਲ ਕੇ ਘਿਓ ਲਿਸ਼ਕਾਰੇ ਮਾਰਦਾ ਹੈ। ਤਿਮ ਜੇ ਪਠਹਿ ਨੇਮ ਗੁਰਬਾਣੀ। ਇਵੇਂ ਜਿਹੜਾ ਸਿੱਖ ਨੇਮ ਨਾਲ ਬਾਣੀ ਪੜ੍ਹਦਾ ਹੈ, ਅੰਤ ਦੇਤ ਕਲਿਆਣ ਮਹਾਨੀ, ਉਹਦੇ ਵਿੱਚ ਗੁਰਬਾਣੀ ਦੀ ਚਿਕਣਾਈ ਰਹਿੰਦੀ ਰਹਿੰਦੀ। ਜਿਵੇਂ ਜਿਹੜੇ ਭਾਂਡੇ ਵਿੱਚ ਇੱਕ ਵਾਰੀ ਘਿਓ ਪੈ ਗਿਆ, ਉਹ ਭਾਂਡਾ ਥਿੰਦਾ ਹੋ ਗਿਆ, ਅਤੇ ਜਿੰਨਾ ਜ਼ਿਆਦਾ ਪਾਈ ਜਾਓਗੇ ਓਨਾ ਜ਼ਿਆਦਾ ਥਿੰਦਾ ਹੋ ਹੀ ਜਾਏਗਾ। ਜਿੰਨਾ ਜ਼ਿਆਦਾ ਬਾਣੀ ਪੜ੍ਹੋਗੇ ਓਨਾ ਹੀ ਅੰਦਰ ਉਹਦਾ ਰਸ ਪੈਦਾ ਹੋਵੇਗਾ, ਅਤੇ ਸਮਾਂ ਪਾ ਕੇ ਵੀ ਕਿੰਨੀ ਦੇਰੀ ਬਾਅਦ ਵੀ ਉਹਦਾ ਅਸਰ ਖਤਮ ਨਹੀਂ ਹੋਵੇਗਾ। ਸਾਧ ਸੰਗਤ ਜੀ, ਕਈ ਵਾਰੀ ਐਸਾ ਵੀ ਹੁੰਦਾ ਹੈ, ਕਈ ਗੁਰਮੁਖ ਪਿਆਰੇ ਜਵਾਨੀ ਵੇਲੇ ਤਾਂ ਬਾਣੀ ਪੜ੍ਹਦੇ ਹੈ, ਫਿਰ ਜਦੋਂ ਉਮਰ ਢਲਦੀ ਹੈ, ਬੁਢੇਪਾ ਹੁੰਦਾ, ਸੰਗਤ ਬਦਲ ਜਾਂਦੀ ਹੈ, ਖਿਆਲ ਬਦਲ ਜਾਂਦੇ ਹੈ, ਅਤੇ ਕਈ ਵਾਰੀ ਉਹ ਬਾਣੀ ਤੋਂ ਦੂਰ ਵੀ ਹੋ ਜਾਂਦੇ ਹੈ। ਇੱਦਾਂ ਲੱਗਦਾ ਵੀ ਇਹ ਹੁਣ ਪਤਿਤ ਹੋ ਗਏ ਨੇ, ਭ੍ਰਿਸ਼ਟ ਹੋ ਗਏ ਨੇ, ਜੀਵਨ ਬਦਲ ਗਿਆ, ਪਹਿਲੇ ਵਾਲਾ ਜੀਵਨ ਨਹੀਂ ਰਿਹਾ। ਫਿਰ ਵੀ ਗੁਰੂ ਸਾਹਿਬ ਦੀ ਬਾਣੀ ਦੀ ਕਲਾ ਉਹਨਾਂ 'ਤੇ ਵਰਤਦੀ ਹੈ, ਉਹ ਫਿਰ ਮੁੜ ਕੇ ਆ ਜਾਂਦੇ ਨੇ। ਬਾਣੀ ਨਹੀਂ ਕਿਤੋਂ ਜਾਂਦੀ ਨਹੀਂ ਅੰਦਰੋਂ, ਆਖੋ ਸ੍ਰੀ ਵਾਹਿਗੁਰੂ। ਬਾਣੀ ਇੱਕ ਵਾਰੀ ਜੇ ਪੜ੍ਹ ਲਈ ਕਿਸੇ ਨੇ, ਭੁੱਲ ਕੇ ਵੀ ਪੜ੍ਹ ਲਈ, ਉਹਦਾ ਅਸਰ ਉਹਨੂੰ ਜਾਣਾ ਨਹੀਂ, ਉਹਦੇ ਅੰਦਰ ਰਹਿਣਾ ਹੀ ਰਹਿਣਾ। ਇਹ ਗੁਰਬਾਣੀ ਦੀ ਸ਼ਕਤੀ ਹੈ। ਵਾਹਿਗੁਰੂ ਵਾਹਿਗੁਰੂ। ਰਹੀ ਚਿਕਨਤਾ ਠੀਕਰ ਮਾਹੇ। ਮਹਾਰਾਜ ਕਹਿੰਦੇ ਦੇਖੋ ਚਿਕਣਾਈ ਰਹੀ ਠੀਕਰੀਆਂ ਦੇ ਵਿੱਚ। ਆ ਠੀਕਰੀਆਂ ਜਿਹੜੀਆਂ ਪਤਾ ਨਹੀਂ ਕਦੋਂ ਦੀ ਹਾਂਡੀ ਟੁੱਟੀ ਸੀ, ਅਤੇ ਉਹ ਘਿਓ 5 ਸਾਲ, 10 ਸਾਲ, 20 ਸਾਲ, 50 ਸਾਲ ਪਹਿਲਾਂ ਕਿਤੇ ਉਹਦੇ 'ਚ ਘਿਓ ਪਿਆ ਸੀਗਾ, ਅਤੇ ਪਈਆਂ ਰਹੀਆਂ ਪਰ ਚਿਕਣਾਈ ਨਹੀਂ ਗਈ, ਚਿਕਣਾਈ ਉੱਦਾਂ ਹੀ ਰਹੀ ਠੀਕਰੀਆਂ ਦੇ ਵਿੱਚ। ਤਿਉਂ ਬਾਣੀ ਗੁਣ ਰਹਿ ਮਨ ਤਾਹੇ। ਇਸੇ ਤਰ੍ਹਾਂ ਬਾਣੀ ਦੇ ਗੁਣ ਜਿਹੜੇ ਨੇ ਉਸ ਸਿੱਖ ਦੇ ਮਨ ਵਿੱਚ ਰਹਿੰਦੇ ਨੇ, ਜਿਹੜਾ ਗੁਰਬਾਣੀ ਪ੍ਰੇਮ ਨਾਲ ਪੜ੍ਹਦਾ ਹੈ, ਗੁਰਬਾਣੀ ਦਾ ਜਾਪ ਕਰਦਾ, ਨੇਮ ਕਰਦਾ, ਰੋਜ਼ ਅੰਮ੍ਰਿਤ ਵੇਲੇ ਉੱਠਦਾ, ਭਾਵੇਂ ਕੋਈ ਜਪਜੀ ਸਾਹਿਬ ਪੜ੍ਹਦਾ, ਭਾਵੇਂ ਜਾਪ ਸਾਹਿਬ ਪੜ੍ਹਦਾ, ਭਾਵੇਂ ਉਹ ਕੋਈ ਸੁਖਮਣੀ ਸਾਹਿਬ, ਆਸਾ ਦੀ ਵਾਰ, ਹੋਰ ਬਾਣੀਆਂ ਦਾ ਨੇਮ ਕਰਦਾ ਜਾਂ ਕੀਰਤਨ ਸੁਣਦਾ, ਬਾਣੀ ਦਾ ਅਸਰ ਉਹਦੇ 'ਚੋਂ ਜਾਣਾ ਨਹੀਂ। ਆਖੋ ਸਤਨਾਮ ਸ੍ਰੀ ਗੁਰੂ ਰਾਮਦਾਸ ਮਹਾਰਾਜ, ਜਿਨ੍ਹਾਂ ਦਾ ਅੱਜ ਸਾਧ ਸੰਗਤ ਜੀ ਗੁਰਤਾ ਗੱਦੀ ਦਿਵਸ ਵੀ ਹੈ, ਬੈਠਾ ਸੋਢੀ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੈ। ਧੰਨ ਗੁਰੂ ਰਾਮਦਾਸ ਮਹਾਰਾਜ ਆਪਣੀ ਬਾਣੀ 'ਚ ਗੌਂਡ ਰਾਗ ਵਿੱਚ ਫੁਰਮਾਨ ਕਰਦੇ ਨੇ, ਹੇ ਭਾਈ ਪ੍ਰਭ ਘਾ ਲਿਆ ਕਿਸੇ ਕਾ ਇੱਕ ਤਿਲ ਨਾ ਗਵਾਈ, ਜੇ ਮਨ ਚਿੰਦੇ ਜੇ ਮਨ ਚਿਤ ਆਸ ਰੱਖੇ ਹਰ ਉੱਪਰ, ਤਾਂ ਮਨ ਚਿੰਦੇ ਅਨੇਕ ਅਨੇਕ ਫਲ ਪਾਈ, ਹਰ ਜਾਣੈ ਜੋ ਕੁਛ ਜੀ ਵਰਤੈ, ਪ੍ਰਭ ਘਾ ਲਿਆ ਕਿਸੇ ਕਾ
एक तिल ना गवाई, आखो सतनाम श्री वाहे। महाराज कहिंदे बंदे जे तू वाहिगुरु दे उत्ते भरोसा रखेगा तेनू अनेक तरह दीआं खुशियां मिलणगीआं, जो भी तू मंगेगा तेनू मिलेगा, जो तेरे मन का फुरना वो पूरा होगा, जो मंगे ठाकर अपने ते सोई सोई देवै। ते वो जिहड़ा वाहिगुरु है वो किसी की घालना बिरथी जान नहीं दिंदा, जे कोई उहदे नां ते रब दे नां ते कोई चंगा काम करता है, नाम जपदा है, बाणी पढ़दा है, लंगर लांदा है, सेवा करदा है, कुछ भी काम चंगा दान पुन करदा है, महाराज परमेश्वर दा फल जरूर दिंदा है। जे मन चित आस रखे हैं अर ऊपर, जे अपने मन विच अपने चित विच हरी ते आस रखनी तां मन चिंदे अनेक अनेक फल पाई, ਤਾਂ ਮਨ ਚਿੰਦੇ ਅਨੇਕਾਂ ਪ੍ਰਕਾਰ ਦੇ ਫਲਾਂ ਦੀ ਪ੍ਰਾਪਤੀ ਹੋਵੇਗੀ। ਹਰ ਜਾਣਾ ਜੋ ਕਿਸੇ ਜੀਵ ਵਰਤਾ, ਹਰੀ ਜਾਣਦਾ ਹੈ ਜੋ ਕਿਸੇ ਬੰਦੇ ਦੇ ਜੀਵ ਵਿੱਚ ਚੱਲ ਰਹੀ ਹੈ। ਜੇ ਸਾਡੇ ਮਨ 'ਚ ਚੰਗੇ ਖਿਆਲ ਨੇ ਤਾਂ ਵਾਹਿਗੁਰੂ ਨੂੰ ਪਤਾ ਹੈ, ਜੇ ਸਾਡੇ ਮਨ 'ਚ ਬੁਰੇ ਖਿਆਲ ਨੇ ਤਾਂ ਵਾਹਿਗੁਰੂ ਨੂੰ ਪਤਾ ਹੈ। ਹੋ ਸਕਦਾ ਹੈ ਦੁਨੀਆ ਚੰਗੇ ਖਿਆਲਾਂ ਵਾਲਿਆਂ ਨੂੰ ਮਾੜਾ ਸਮਝ ਲਵੇ, ਇਹ ਵੀ ਹੋ ਸਕਦਾ ਹੈ ਮਾੜੇ ਖਿਆਲਾਂ ਵਾਲਿਆਂ ਨੂੰ ਦੁਨੀਆ ਚੰਗਾ ਸਮਝ ਲਵੇ। ਦੁਨੀਆ ਦਾ ਨਜ਼ਰੀਆ ਆਮ ਹੈ, ਦੇਖਿਆ ਹੈ, ਆਪਾਂ ਸਾਰੇ ਮਹਿਸੂਸ ਕਰ ਸਕਦੇ ਹਾਂ, ਅਸੀਂ ਸਾਰੇ ਵਿੱਚ ਹੀ ਹਾਂ। ਅਸੀਂ ਇਹ ਜ਼ਿਆਦਾ ਜ਼ੋਰ ਲਾਉਂਦੇ ਹਾਂ ਵੀ ਦੁਨੀਆ ਦੇ ਸਾਹਮਣੇ ਆਪਾਂ ਚੰਗੇ ਪੇਸ਼ ਹੋਈਏ, ਦੁਨੀਆ ਨੂੰ ਸਾਡੀ ਚੰਗਿਆਈ ਦਾ ਹੀ ਪਤਾ ਲੱਗੇ, ਸਾਡੀ ਬੁਰਿਆਈ ਦਾ ਨਾ ਪਤਾ ਲੱਗੇ। ਇਸ ਦੁਨੀਆ ਵਿੱਚ ਕੋਈ ਵੀ ਇਨਸਾਨ ਹੈ ਉਹ ਜੇ ਸਤਸੰਗ ਜੀ 90 ਕੰਮ ਚੰਗੇ ਕਰਦਾ 10 ਮਾੜੇ ਵੀ ਕਰਦਾ ਹੋਏਗਾ, ਜੇ 90 ਮਾੜੇ ਕਰਦਾ 10 ਚੰਗੇ ਵੀ ਕਰਦਾ ਹੋਏਗਾ। ਮਾੜੇ ਤੋਂ ਮਾੜੇ ਬੰਦੇ 'ਚ ਵੀ ਕੋਈ ਚੰਗਿਆਈ ਹੁੰਦੀ ਹੈ, ਚੰਗੇ ਬੰਦੇ 'ਚ ਵੀ ਕੋਈ ਨਾ ਕੋਈ ਬੁਰਿਆਈ ਹੁੰਦੀ ਹੈ, ਇਹ ਕੁਦਰਤ ਹੈ। ਮਹਾਰਾਜ ਬਾਣੀ 'ਚ ਕਹਿੰਦੇ ਗੁਣ ਔਗਣ ਸਮਾਨ ਹੈ ਜੇ ਆਪ ਕੀਤੇ ਕਰਤਾਰ, ਗੁਣ ਅਤੇ ਔਗਣ ਬਰਾਬਰ ਨੇ, ਵਾਹਿਗੁਰੂ ਨੇ ਬਣਾਏ ਨੇ, ਬੰਦਿਆਂ 'ਚ ਹੀ ਪਾਏ ਨੇ। ਪਰ ਬੰਦਾ ਇਹ ਸੋਚਦਾ ਹੈ ਵੀ ਮੇਰੀ ਬੁਰਾਈ ਦਾ ਨਾ ਕਿਸੇ ਨੂੰ ਪਤਾ ਲੱਗੇ ਅਤੇ ਮੇਰੇ ਗੁਣਾਂ ਦਾ ਲੋਕਾਂ ਨੂੰ ਪਤਾ ਲੱਗੇ, ਅਤੇ ਦੁਨੀਆ ਵੀ ਸਾਧ ਸੰਗਤ ਜੀ ਦੂਜੇ ਦੇ ਗੁਣ ਦੇਖ ਕੇ ਤਾਂ ਖੁਸ਼ ਹੁੰਦੀ ਹੈ, ਔਗਣ ਵੇਖ ਕੇ ਦੁਨੀਆ ਦੁਰਕਾਰਦੀ ਹੈ। ਕਿਸੇ ਦੀ ਸਾਨੂੰ ਬੁਰਿਆਈ ਪਤਾ ਲੱਗ ਜੇ, ਕਿਸੇ ਦੀ ਕੋਈ ਵੀਕਨੈਸ ਪਤਾ ਲੱਗ ਜੇ ਵੀ ਬੰਦੇ 'ਚ ਆਹ ਕਮਜ਼ੋਰੀ ਹੈ, ਉਸ ਬੰਦੇ ਨੂੰ ਯੂਜ ਕਰਦੇ ਨੇ, ਜਲੀਲ ਕਰਦੇ ਨੇ, ਉਹਨੂੰ ਤੰਗ ਕਰਦੇ ਨੇ। ਪਰ ਵਾਹਿਗੁਰੂ ਇੱਦਾਂ ਨਹੀਂ ਕਰਦਾ, ਵਾਹਿਗੁਰੂ ਸਾਰਿਆਂ ਦੇ ਔਗਣ ਜਾਣਦਾ ਹੈ, ਸਾਰਿਆਂ ਦੀਆਂ ਬੁਰਾਈਆਂ ਦਾ ਚੰਗਿਆਈਆਂ ਦਾ ਉਹਨੂੰ ਪਤਾ ਹੈ। ਹਰ ਜਾਣਾ ਜੋ ਕਿਸੇ ਜੀਵ ਵਰਤਾ ਹੈ, ਪ੍ਰਭ ਘਾਲਿਆ ਕਿਸੇ ਕਾ ਇੱਕ ਤਿਲ ਨਾ ਗਵਾਈ, ਤਿਲ ਮਾਤਰ ਵੀ ਘਾਲਣਾ ਚੰਗੀ ਕੀਤੀ ਚੰਗੇ ਦਾ ਫਲ ਦੇਵੇਗਾ, ਮਾੜੀ ਕੀਤੀ ਮਾੜਾ ਫਲ ਦੇਵੇਗਾ, ਫਲ ਸਭ ਨੂੰ ਦੇਵੇਗਾ। ਇਸ ਤਰ੍ਹਾਂ ਭਾਈ ਜੇ ਬਾਣੀ ਪੜ੍ਹ ਲਓਗੇ ਤਾਂ ਬਾਣੀ ਦੀ ਚਿਕਣਾਈ ਤੁਹਾਡੇ ਅੰਦਰ ਰਹੇਗੀ, ਜਿਵੇਂ ਆਹ ਹਾਂਡੀ ਟੁੱਟੀ ਹੋਈ ਘਿਓ ਵਾਲੀ ਮੱਖਣ ਵਾਲੀ ਕਈ ਸਾਲਾਂ ਦੇ ਇਹਦੇ ਠੀਕਰੀਆਂ ਪਈਆਂ ਨੇ, ਪਰ ਕਿਉਂਕਿ ਇਸ ਹਾਂਡੀ ਦੇ ਵਿੱਚ ਕਿਸੇ ਜ਼ਮਾਨੇ 'ਚ ਘਿਓ ਪਿਆ ਸੀਗਾ, ਅੱਜ ਟੁੱਟੀ ਹੋਈ ਨੂੰ ਵੀ ਕਿੰਨੇ ਸਾਲ ਹੋ ਗਏ, ਪਰ ਇਹਦੇ ਵਿੱਚੋਂ ਥਿੰਦਿਆਈ ਅਜੇ ਵੀ ਝਲਕ ਰਹੀ ਹੈ। ਇਸੇ ਤਰ੍ਹਾਂ ਭਾਈ ਇਹ ਜ਼ਿੰਦਗੀ ਦੇ ਵਿੱਚ ਸੰਸਾਰ ਦੇ ਵਿੱਚ ਜੋ ਵੀ ਕੋਈ ਇਨਸਾਨ ਗੁਰਬਾਣੀ ਪੜ੍ਹੇਗਾ, ਭਾਵੇਂ ਉਹਨੂੰ ਅੱਜ ਫਲ ਮਿਲੇ ਭਾਵੇਂ ਕੱਲ੍ਹ ਮਿਲੇ, ਉਹਦਾ ਫਲ ਜ਼ਰੂਰ ਮਿਲੇਗਾ। ਅੰਤ ਕਾਲ ਫਲ ਕਰਹਿ ਪ੍ਰਕਾਸ਼ੇ, ਗੁਰਬਾਣੀ ਦਾ ਪਾਠ ਅੰਤ ਸਮੇਂ ਬੜਾ ਫਲ ਦੇਵੇਗਾ। ਜਾਣੀਏ ਮਹਾਤਮ ਗਏ ਹਰ ਦੁਆਰ ਜੀ, ਅਜੇ ਤਾਂ ਨਹੀਂ ਪਤਾ ਲੱਗਦਾ ਵੀ ਕਈ ਲੋਕ ਕਹਿੰਦੇ ਆ ਵਿਹਲੇ ਬੈਠੇ ਪਾਠ ਹੀ ਕਰੀ ਜਾਂਦੇ ਆ ਜੀ, ਇਹ ਗੁਟਕੇ ਘਸਾਈ ਜਾਂਦੇ ਆ ਜੀ, ਇਹ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ, ਇੱਦਾਂ ਜਿਹੜੇ ਨਾਸਤਕ ਲੋਕ ਨੇ ਉਹ ਬਾਣੀ ਪੜ੍ਹਨ ਵਾਲਿਆਂ ਨੂੰ ਕਿੰਤੂ ਪਰੰਤੂ ਕਰਦੇ ਹਨ, ਨਾਮ ਜਪਣ ਵਾਲਿਆਂ ਦਾ ਮਖੌਲ ਉਡਾਉਂਦੇ ਹਨ ਵੀ ਇਹ ਬਾਣੀ ਪੜ੍ਹਦੇ ਹੈ, ਨਾਮ ਜਪਦੇ ਹੈ, ਲੋਕ ਟਿੱਚਰਾਂ ਕਰਦੇ ਹੈ। ਪਰ ਉਹਨਾਂ ਲੋਕਾਂ ਨੂੰ ਆਪਾਂ ਕੀ ਲੈਣਾ, ਜੋ ਮਰਜ਼ੀ ਕਹੀ ਜਾਣ,
ਪਤਾ ਤਾਂ ਉਦੋਂ ਲੱਗਣਾ ਜਦੋਂ ਜਮਦੂਤਾਂ ਦੇ ਦਰਸ਼ਨ ਹੋਣੇ। ਜੈ ਮਹਾਂਭਿਆਨ ਦੂਤ ਜਮ ਦਲੈ ਤੈ ਕੇਵਲ ਨਾਮ ਸੰਗ ਤੇਰੇ ਚਲੈ। ਅੰਤ ਵੇਲੇ ਲਾਸਟ ਟਾਈਮ ਜਦੋਂ ਇਹ ਸਰੀਰ ਵਿੱਚੋਂ ਜਾਨ ਨਿਕਲਦੀ ਹੈ ਨਾ, ਜਿੰਦ ਨਿਮਾਣੀ ਕੱਢੀ ਹੈ, ਹੱਡਾਂ ਕੂੰ ਕੜਕਾਏ, ਹੱਡਾਂ ਨੂੰ ਤੋੜ ਤੋੜ ਕੇ ਜਾਨ ਨਿਕਲਣੀ ਹੈ, ਜਿੰਦ ਨਿਮਾਣੀ ਕੱਢੀ ਹੈ, ਹੱਡਾਂ ਕੂੰ ਕੜਕਾਏ, ਸਾਹੇ ਲਿਖੇ ਨਾ ਚੱਲਣੀ ਜਿੰਦੂ ਕੂੰ ਸਮਝਾਏ, ਜਿੰਦ ਵਹੁਟੀ ਮਰਨ ਵਰ ਲੈ ਜਾ ਸੀ ਪ੍ਰਣਾਏ। ਜਿੰਦ ਰੂਪੀ ਵਹੁਟੀ ਨੂੰ ਮੌਤ ਰੂਪੀ ਲਾੜਾ ਲੈ ਜਾਏਗਾ ਵਿਆਹ ਕੇ, ਅਤੇ ਲੈ ਕੇ ਜਾਣਾ ਉਹਨੇ, ਛੱਡਣਾ ਥੋੜ੍ਹਾ। ਭਾਵੇਂ ਕੋਈ ਵੀ ਦੁਨੀਆ ਵਿੱਚ ਰਾਜਾ ਹੈ, ਭਿਖਾਰੀ ਹੈ, ਹਿੰਦੂ ਹੈ, ਮੁਸਲਮਾਨ ਹੈ, ਗਰੀਬ ਹੈ, ਅਮੀਰ ਹੈ, ਇਸਤਰੀ ਹੈ, ਪੁਰਸ਼ ਹੈ, ਬੁੱਢਾ ਹੈ, ਜਵਾਨ ਹੈ, ਬੱਚਾ ਹੈ, ਕੁਛ ਉਹਨੇ ਤਾਂ ਲਿਹਾਜ਼ ਨਹੀਂ ਕਰਨਾ। ਟਾਈਮ ਦਾ ਜਿੰਨਾ ਸਵਾਸਾਂ ਦਾ ਹੈ ਉਹਨਾਂ, ਜਿਹਦੇ ਉਮਰ ਪੂਰੀ ਹੋ ਗਈ, ਸਵਾਸ ਪੂਰੇ ਹੋ ਗਏ, ਚੱਲ ਪਈ ਅੱਗੇ ਲੱਗ, ਉਹ ਜਦੋਂ ਜਮਦੂਤ ਦਰਸ਼ਨ ਦੇਣਗੇ, ਉਸ ਵੇਲੇ ਸਿਵਾਏ ਨਾਮ ਦੇ ਅਤੇ ਸਿਵਾਏ ਬਾਣੀ ਦੇ ਕੋਈ ਮਦਦਗਾਰ ਨਹੀਂ ਹੋਵੇਗਾ। ਉਸ ਵੇਲੇ ਸਿਰਫ ਅਤੇ ਸਿਰਫ ਪੜ੍ਹੀ ਹੋਈ ਬਾਣੀ, ਜਪਿਆ ਹੋਇਆ ਨਾਮ ਕੰਮ ਆਵੇਗਾ, ਹੋਰ ਕੁਛ ਨਹੀਂ ਕੰਮ ਆਵੇਗਾ। ਹਾਂਜੀ, ਜਥਾ ਕੁਸਮ ਤਿਲ ਪਾਏ ਸੋ ਬਾਸੇ, ਕਹਿੰਦੇ ਜਿਵੇਂ ਤਿਲਾਂ ਦੇ ਤੇਲ ਵਿੱਚ, ਜਦੋਂ ਤਿਲਾਂ ਦਾ ਤੇਲ ਕੱਢਣਾ ਹੋਵੇ ਕੋਹਲੂ ਦੇ ਵਿੱਚ, ਅਤੇ ਜਿਹੜੇ ਚੰਗੇ ਤੇਲ ਕੱਢਣ ਵਾਲੇ ਨੇ ਉਹ ਫੁਲੇਲ ਬਣਾਉਂਦੇ ਨੇ। ਫੁਲੇਲ, ਇੱਕ ਤੇਲ ਹੁੰਦਾ, ਇੱਕ ਫੁਲੇਲ ਹੁੰਦਾ। ਫੁਲੇਲ ਮਹਿੰਗਾ ਹੁੰਦਾ, ਉਹ ਰਾਜੇ ਮਹਾਰਾਜੇ ਅਮੀਰ ਲੋਕ ਲੈਂਦੇ ਨੇ, ਹੁੰਦਾ ਤਾਂ ਤੇਲ ਹੀ ਹੈ। ਫੁਲੇਲ ਅਤੇ ਤੇਲ ਇੱਕੋ ਹੀ ਚੀਜ਼ ਹੁੰਦੀ, ਫਰਕ ਵੀ ਹੁੰਦਾ। ਫਰਕ ਇਹ ਹੁੰਦਾ ਵੀ ਤਿਲਾਂ ਨੂੰ ਜਦੋਂ ਪਾਉਣਾ ਹੈ ਨਾ ਉਹਦੇ ਵਿੱਚ ਕੋਹਲੂ ਦੇ, ਉਹਦੇ 'ਚ ਫੁੱਲ ਵੀ ਪਾ ਦੇਣੇ, ਫੁਲੇਲ ਫੁੱਲਾਂ ਦਾ ਤੇਲ ਪਾ ਦੇਣਾ, ਉਹ ਸੁਗੰਧੀ ਆਉਣੀ ਉਹਦੇ 'ਚੋਂ। ਉੱਦਾਂ ਤੁਸੀਂ ਇਕੱਲਾ ਤਿਲਾਂ ਦਾ ਤੇਲ ਕੱਢੋਗੇ ਤਾਂ ਖੁਸ਼ਬੂ ਨਹੀਂ ਆਉਣੀ ਉਹਦੇ 'ਚੋਂ, ਉਹ ਆਮ ਉਹਦੀ ਤਿਲਾਂ ਦੀ ਆਏਗੀ ਜਿਹੜੀ ਮਾੜੀ ਮੋਟੀ ਆਏਗੀ। ਅਤੇ ਜੇ ਉਹਦੇ ਵਿੱਚ ਪਾ ਦਿੱਤੇ ਫੁੱਲ, ਕੁਸਮ ਫੁੱਲ ਪਾ ਦਿੱਤੇ, ਫਿਰ ਉਹ ਕੀ ਬਣ ਜਾਂਦਾ? ਫੁਲੇਲ। ਉਹ ਬੜਾ ਸੋਹਣਾ ਮਹਿੰਗਾ ਤੇਲ ਹੁੰਦਾ, ਲੋਕ ਕੇਸਾਂ ਨੂੰ ਲਾਉਂਦੇ ਆ, ਰਾਜੇ ਮਹਾਰਾਜੇ ਲਾਉਂਦੇ ਆ, ਆਪਾਂ ਦੇਖਦੇ ਹੀ ਹਾਂ ਕਈ ਪ੍ਰਕਾਰ ਦਾ ਉਹ ਮਹਿੰਗਾ ਤੇਲ ਹੁੰਦਾ ਹੈ। ਹਾਂਜੀ, ਪਾਠਕ ਕੀ ਸਹਾਇਤਾ ਕਰਹੀ, ਕਹਿੰਦੇ ਉਹਦੀ ਸੁਗੰਧੀ ਤਿਲਾਂ ਦੇ ਤੇਲ ਵਿੱਚੋਂ ਫਿਰ ਫੁੱਲਾਂ ਦੀ ਆਉਂਦੀ ਹੈ, ਜੇ ਫੁੱਲ ਪੈ ਗਏ ਨਾ। ਇੱਦਾਂ ਜਿਹੜਾ ਬੰਦਾ ਹੈ, ਇਨਸਾਨ ਹੈ ਕੋਈ ਵੀ ਪਾਠ ਕਰਨ ਵਾਲਾ, ਉਹ ਤਾਂ ਤੇਲ ਹੀ ਹੈ ਫੁੱਲ ਤਿਲਾਂ ਦਾ, ਪਰ ਜੇ ਪੈ ਗਈ ਵਿੱਚ ਗੁਰਬਾਣੀ ਤਾਂ ਫਿਰ ਕੀ ਬਣ ਗਿਆ? ਫਿਰ ਬਣ ਗਿਆ ਫੁਲੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਕੱਲਾ ਬੰਦਾ ਸਮਝੋ ਤੇਲ ਹੈ, ਫਾਰ ਐਗਜ਼ਾਮਪਲ। ਅਤੇ ਕਹਿੰਦੇ ਜੇ ਬਣ ਗਈ ਪੈ ਗਈ ਵਿੱਚ ਗੁਰਬਾਣੀ ਬੰਦੇ ਦੇ, ਅਤੇ ਫਿਰ ਬਣ ਗਿਆ ਫੁਲੇਲ, ਫਿਰ ਉਹਦੀ ਮਹਿਕ ਆਏਗੀ, ਖੁਸ਼ਬੂ ਆਏਗੀ। ਹਾਂਜੀ, ਅੰਤਕਾਲ ਪੀੜਾ ਪਰ ਹਰਹੀ, ਇਹ ਜਿਹੜੀ ਗੁਰਬਾਣੀ ਹੈ ਅੰਤਕਾਲ, ਉਹ ਬੰਦੇ ਦੀ ਪੀੜ ਦੂਰ ਕਰੇਗੀ। ਜਿਹੜਾ ਬਾਣੀ ਪੜ੍ਹੇਗਾ, ਬਾਣੀ ਦਾ ਪਾਠਕ ਹੈ, ਉਹਦੀ ਫਿਰ ਸਹਾਇਤਾ ਕਰਦੀ ਹੈ, ਜਮਾਂ ਤੋਂ ਇਹ ਬਚਾ ਲੈਂਦੀ ਹੈ, ਜਮਾਂ ਦੇ ਡੰਡੇ ਨਹੀਂ ਪੈਣ ਦਿੰਦੀ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ। ਇਸ ਕਰਕੇ ਖਾਲਸਾ ਜੀ, ਜਿੰਨਾ ਹੋ ਸਕੇ ਨਾ, ਇੱਕ ਤਾਂ ਮੌਤ ਨੂੰ ਬਹੁਤਾ ਦੂਰ ਨਾ ਸਮਝੀਏ, ਵੀ ਅਗਲੇ ਸਾਲ ਆਏਗੀ, 10 ਸਾਲਾਂ ਨੂੰ ਆਏਗੀ, 50 ਸਾਲਾਂ ਨੂੰ ਆਏਗੀ, ਇਹ ਤਾਂ ਨਾ ਸੋਚੋ। ਇਹ ਤਾਂ ਅਗਲੇ ਸਵਾਸ 'ਤੇ ਗੱਲ ਰੱਖੋ ਵੀ ਆਹ ਸਵਾਸ ਚੱਲ ਰਿਹਾ, ਅਗਲਾ ਆਉਣਾ ਕਿ ਨਹੀਂ ਆਉਣਾ, ਫਿਰ ਗੱਲ ਬਣਨੀ ਹੈ। ਮਹਾਰਾਜ ਕਹਿੰਦੇ ਹਮ ਆਦਮੀ ਹਾਂ ਇੱਕ ਦਮੀ, ਅਸੀਂ ਦਮ ਆਏ ਦੇ ਆਦਮੀ ਹਾਂ, ਨਾ ਦਮ ਆਇਆ ਤਾਂ ਮੁਰਦਾ ਹਾਂ। ਸਾਹ ਬਾਹਰ ਜਾਂਦਾ, ਅੰਦਰ ਜਾਂਦਾ, ਅੰਦਰ ਜਾਂਦਾ, ਬਾਹਰ ਜਾਂਦਾ, ਜੇ ਬਾਹਰ ਗਿਆ ਮੁੜ ਕੇ ਅੰਦਰ ਨਾ ਗਿਆ ਤਾਂ ਫਿਰ ਫਤਿਹ ਮੋਰਚਾ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਬਾਣੀ ਅੱਜ ਹੀ ਪੜ੍ਹਨੀ ਸ਼ੁਰੂ ਕਰ ਦਿਓ, ਗੁਰਬਾਣੀ ਪੜ੍ਹੋ, ਗੁਰਬਾਣੀ ਸੁਣੋ, ਇਹ ਤੁਹਾਡੇ ਨਾਲ ਇੱਦਾਂ ਤੁਹਾਡੇ ਅੰਦਰ ਖੁਸ਼ਬੂ ਪੈਦਾ ਕਰੇਗੀ ਜਿਵੇਂ ਤਿਲਾਂ ਦੇ ਤੇਲ 'ਚ ਫੁੱਲ ਪਾ ਦਈਏ ਅਤੇ ਫੁਲੇਲ ਬਣ ਜਾਂਦਾ ਹੈ। ਹਾਂਜੀ, ਗੁਰਮੁਖ ਤੇ ਸਿੱਖਾਂ ਨੂੰ ਸੁਣ ਕਰਕੇ, ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਸਮਝਾਇਆ ਅਤੇ ਐਗਜ਼ਾਮਪਲ ਦਿੱਤੀ ਉਸ ਹਾਂਡੀ ਦੀ, ਟੁੱਟੀ ਹੋਈ ਹਾਂਡੀ ਦੀ, ਜਿਹੜੀ ਕਦੀ ਮੱਖਣ ਨਾਲ ਭਰੀ ਰਹਿੰਦੀ ਸੀ, ਟੁੱਟ ਗਈ ਅਤੇ ਉਹਦੇ ਵਿੱਚੋਂ ਉਹਦੀਆਂ ਠੀਕਰੀਆਂ ਵਿੱਚੋਂ ਥਿੰਦਿਆਈ ਨਹੀਂ ਗਈ। ਮਹਾਰਾਜ ਕਹਿੰਦੇ ਬਾਣੀ ਦਾ ਪਾਠ ਕੀਤਾ, ਨਿਤਨੇਮ ਕੀਤਾ,
कई लोग साध संगत जी अजकल ऐसे करके पाठ करना छड़ देंगे, कहते साडा मन तो लगता नहीं छड़ो परे, कई इस करके छड़ देंगे। कई प्रचारक भी इदा कह देंगे वो जो भाई तुहानू बाणी के अर्थों का पता नहीं, तुहानू कोई समझ नहीं आती, एवें ना गुटके घसाई जाओ, पाठ करन दा कोई फायदा नहीं। प्रचारक भी इदा दे गए, वो प्रचार जदों कर देंदे वी बाणी पढ़न दा कोई फायदा नहीं, बाणी दी विचार करनी चाहीदी। हुण विचार करनी आवे ना तो पाठ करना छड़ दिओ। पाठ कर विचार करनी तो अगला स्टैप है ना, पहला तो पढ़ांगे। कोई भी चीज़ है, तुसीं कोई भी चीज़ है, चिट्ठी आई है मान लो, मेल आई साडे घर किसी रिश्तेदार दी आई है जां किसी ऑफिस तों आई चिट्ठी आई है, उहदे विच कोई मैसेज आया, पहलां ते पढ़ांगे ना, पहलां ते पढ़ांगे फिर वो मैसेज समझांगे। जे कोई आखे भी नहीं आपां पढ़ना ही कोई नहीं, समझ नहीं आती आपां पढ़ना ही कोई नहीं, समझाना अगला स्टैप, पढ़ना पहला स्टैप। तो बाणी पढ़ी चलो, समझ भी आवेगी, मन जुड़ेगा, जुड़े हुए मन से समझ आनी है। उदा पहला तो अपना खिंडदा ही रहना, पहला तो कई साल लग जाते हैं, मन जुड़ता ही नहीं। ये अभ्यास है, तो प्रैक्टिस है, जिवें आप दुनियावी चीज़ा सीखण लई प्रैक्टिस करते, पहले दिन कार च बह के कोई ड्राइवर नहीं बन जाता, दो चार दिन इधर उधर पुठे सीधे गेड़े दिंदा, कई बार ब्रेक जोर नाल मारदा, कई बार विच ठोक भी दिंदा किते जाके, ते काफ़ी कुछ करके ते फिर परफेक्ट ड्राइवर बन जाता। इदां ही मन की खेड है, बाणी अज पढ़ी है, कल होर, परसों होर, चौथे होर, बाणी उस सुरत विच वसेगी। दिम जो जो तुसीं बार बार देखते हो, दिमाग देखता, अखां देखदियां ने, कन्न दाई दिमाग को चली जाती चीज़, अखां राही चली जाती है, नक्क राही, पांच जिहड़ी फाइव साइंस ने, नक्कां, अखां, कन्न, जीभ ते चमड़ी, ये जिहड़ियां पांच चीज़ां ने बाहरला सारा पांच तत्तां दा ज्ञान साडे कोल अंदर पहुँचांदियां ने, साडी साडे अंतकरण दे विच, साडी बुद्धि दे कोल जिहड़ा ज्ञान पहुँचदा बाहरों, इन्हां पंजां चीज़ां राही पहुँचदा। जो बार बार अखां नाल देखोगे वह तुहाडे दिमाग विच रहेगा, जो कन्ना नाल बार बार सुनोगे वो तुहाडे दिमाग विच रहेगा, जिहड़ा तुसीं बार बार रसना नाल बोलोगे वो तुहाडे दिमाग विच रहेगा। इस तरह साध संगत जी जे बाणी दे ही दर्शन करी जावांगे, गुरु ग्रंथ साहिब दी बाणी दे अक्षर दिमाग विच रहणगे, बाणी सुणांगे वो कन्ना च रहेगी, जिहड़ी वो अंदर सुरत विच जाएगी, हौले हौले जाएगी। सो सतगुरु जी कहिंदे भाई ये ना आखो भी बाणी पढ़न दा फायदा कोई नहीं, फायदा है देखो ठीकरियां दे विच थिंदियाई किन्ने सालां बाद चमक रही है। हाँ जी, दई प्रदक्षण चौहां दिशा फिरका, गुरसिखां ने महाराज बचन मन्निया, चरणा ते मत्था टेकिया, ते गुरु साहब दी परिक्रमा कीतियां, सब के हृदय वधी सो प्रतीत, हुण सारिआं दे मन च भरोसा बज गया भी गुरबाणी नहीं छड़नी, भावें मन लगे भावें ना लगे, समझ आवे भावें ना आवे, पाठ जरूर जरूर करांगे, पाठ करांगे, क्योंकि महाराज ने बचन कहता भी पाठ करोगे ते तुहाडे अंदर थिंदाई भरेगी, बाणी दा रस भरेगा। हाँ जी, बाणी पढ़वे की बट प्रीत, बाणी हुण प्रेम नाल पढ़न लग पे, बाणी पढ़न दी प्रीत वध गई। साध संगत जी, ये नशा लग जाए किसी नूं भाग जाग पैण, सानू तो होर ही माया के नशे लगे हुए हैं, बाणी का नशा ही नहीं। जे बाणी का नशा लग जाए, बाणी पढ़न की प्रीत लग जाए, फिर की आनंद है, फिर उस आनंद नूं बयान थोड़ा कर सकता कोई, वो स्वाद ही वखरा है, वो रस ही वखरा है। सतगुर के पग पंकज बंदे, गुरु के सिखा ने महाराज सच्चे पातशाह गरीब नवाज साहब श्री गुरु हर राय साहब के चरणों से मत्था टेकिया। सतगुरु जी आप जी का शुकरान, कोट कोट शुकराना, धन्यवाद जो आप जी ने साडा निश्चा पक्का कर दिता बाणी पढ़न ते, जान अपने भाग बिलंदे, साडे भाग चंगे है भी सानू आप जी ने डोलन तो रख लिया है, डोलन ते रखो प्रभु नानक दे कर हाथ। साध संगत जी हुण कलयुग का पहरा बड़ा जंगी चलिया है,
ਹੁਣ ਸਾਨੂੰ ਬਾਣੀ ਤੋਂ ਤੋੜਨ ਵਾਲਿਆਂ ਦੇ ਬੜੇ ਬੜੇ ਤੂਫਾਨ ਬਣ ਕੇ ਆਉਣੇ ਨੇ। ਕਿਸੇ ਨੇ ਕਿਸੇ ਰੂਪ 'ਚ ਕਹਿਣਾ, ਕਿਸੇ ਨੇ ਕਿਸੇ ਰੂਪ 'ਚ, ਬਾਣੀ ਨਾ ਪੜ੍ਹੋ, ਬਾਣੀ ਪੜ੍ਹਨ ਦਾ ਕੋਈ ਫਾਇਦਾ ਨਹੀਂ। ਬੜੇ ਬੜੇ ਤਰੀਕਿਆਂ ਦੀਆਂ ਹਨੇਰੀਆਂ ਚੱਲਣੀਆਂ ਨੇ, ਪਰ ਆਪਾਂ ਤਾਂ ਆਪਣੀ ਆਤਮਾ ਦਾ ਕਲਿਆਣ ਸੋਚੀਏ। ਆਪਾਂ ਕੀ ਲੈਣਾ ਦੁਨੀਆਂ ਜੋ ਮਰਜ਼ੀ ਕਹੀ ਜਾਵੇ, ਆਪਣਾ ਫਾਇਦਾ ਬਾਣੀ ਨਾਲ ਹੀ ਹੋਣਾ। ਸੱਚੇ ਪਾਤਸ਼ਾਹ ਦਾ ਗੁਰਬਾਣੀ ਦਾ ਫੈਸਲਾ ਹੈ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਂ, ਮੈਨੂੰ ਤਾਂ ਗੁਰਬਾਣੀ ਦਾ ਹੀ ਆਸਰਾ। ਕਿਸੇ ਨੂੰ ਕਿਸੇ ਦਾ ਹੋਊ, ਕਿਸੇ ਨੂੰ ਕਿਸੇ ਦਾ ਹੋਊ, ਮੈਨੂੰ ਤਾਂ ਗੁਰਬਾਣੀ ਦਾ। ਇਹ ਗੁਰੂ ਸਾਹਿਬ ਕਹਿੰਦੇ ਆ, ਸਿੱਖਾਂ ਨੂੰ ਵੀ ਸਿੱਖਾਂ ਦਾ ਨਿਸ਼ਚਾ ਹੀ ਹੋਣਾ ਚਾਹੀਦਾ, ਗੁਰੂ ਦਾ ਨਿਸ਼ਚਾ ਹੋਵੇ। ਸਿੱਖ ਦਾ ਨਿਸ਼ਚਾ ਇਹ ਹੋਵੇ ਵੀ ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਂ। ਉਹਨਾਂ ਸਿੱਖਾਂ ਨੇ ਨਿਸ਼ਚਾ ਪੱਕਾ ਕਰ ਲਿਆ, ਗੁਰਬਾਣੀ ਜਾਨੀ ਸੁੱਖ ਕਾਰਨ, ਉਹਨਾਂ ਨੇ ਗੁਰਬਾਣੀ ਨੂੰ ਸੁੱਖਾਂ ਦਾ ਕਾਰਨ ਜਾਣ ਲਿਆ। ਗੁਰਬਾਣੀ ਬਹੁ ਪਤਿਤ ਉਧਾਰਨ, ਇਹ ਗੁਰੂ ਕੀ ਬਾਣੀ ਪਾਪੀਆਂ ਦਾ ਉਧਾਰ ਕਰਨ ਵਾਲੀ। ਪਤਿਤ ਜਿਹੜੇ ਬੰਦੇ ਸਾਡੇ ਵਰਗੇ ਵਿਸ਼ੇ ਵਿਕਾਰਾਂ 'ਚ ਡੁੱਬੇ ਹੋਏ ਹੈ, ਨਿਕਲ ਹੀ ਨਹੀਂ ਸਕਦੇ, ਮਨ ਵਿਕਾਰਾਂ ਤੋਂ ਹਟਦਾ ਹੀ ਨਹੀਂ, ਗੁਰਬਾਣੀ ਕੱਢ ਸਕਦੀ ਹੈ। ਗੁਰਬਾਣੀ ਟੋਏ 'ਚੋਂ ਕੱਢ ਕੇ ਅਤੇ ਪਹਾੜ ਦੀ ਚੋਟੀ 'ਤੇ ਬਿਠਾ ਸਕਦੀ ਹੈ, ਸੱਚਖੰਡ 'ਚ ਪਹੁੰਚਾ ਸਕਦੀ ਹੈ। ਹਾਂਜੀ, ਗੁਰਬਾਣੀ ਪੜ੍ਹ ਕਰ ਗਤ ਲਹਿ, ਗੁਰਬਾਣੀ ਪੜ੍ਹ ਕੇ ਗਤ ਲਹਿ, ਮੁਕਤੀ ਪ੍ਰਾਪਤ ਹੁੰਦੀ ਹੈ। ਇਹ ਲੋਕ ਵਿੱਚ ਵੀ ਅਤੇ ਪਰਲੋਕ ਵਿੱਚ ਵੀ ਸੁਖੀ ਸੁਹੇਲੇ ਬਣ ਜਾਈਦਾ ਹੈ। ਜਿਉਂ ਕਿਉਂ ਪੜ੍ਹਨ ਸਦਾ ਚਿੱਤ ਚਾਹੇ, ਜਿਵੇਂ ਵੀ ਕੋਈ ਬਹਾਨਾ ਬਣੇ ਬਾਣੀ ਪੜ੍ਹਦੇ ਰਹਿਣਾ ਚਾਹੀਦਾ। ਪੁਰਾਣੇ ਸਿੰਘ ਬਾਣੀ ਕੰਠ ਕਰਨ ਦੇ ਬਹਾਨੇ ਬਾਣੀ ਪੜ੍ਹ ਲੈਂਦੇ ਸੀਗੇ। ਮਹਾਂਪੁਰਸ਼ ਬਾਬਾ ਆਤਮਾ ਸਿੰਘ ਜੀ, ਉਹ ਗੁਰਬਾਣੀ ਦਾ ਕੀਰਤਨ ਕੰਠ ਕਰਨ ਦੇ ਪ੍ਰਚਾਰ ਕਰਦੇ ਸੀ ਵੀ ਬਾਣੀ ਦਾ ਕੀਰਤਨ ਪੋਥੀ ਰੱਖ ਕੇ ਨਾ ਕਰੋ। ਪਿੱਛੇ ਪੋਥੀਆਂ ਦਾ ਬੜਾ ਰਿਵਾਜ਼ ਸੀ, ਪੋਥੀਆਂ ਰੱਖ ਕੇ ਕੀਰਤਨ ਕਰਨ ਦਾ। ਤਾਂ ਬਾਬਾ ਜੀ ਨੇ ਕਹਿਣਾ, ਭਾਈ ਸਿੰਘ, ਉਹ ਬਾਣੀ ਕੰਠ ਕਰੋ। ਅਤੇ ਉਹ ਉਹਨਾਂ ਨੂੰ ਕਈਆਂ ਨੇ ਪੁੱਛਣਾ ਵੀ ਐਸਾ ਕਿਉਂ ਕਹਿੰਦੇ ਹੋ ਜੀ, ਪੋਥੀ 'ਚ ਕੀ ਹਰਜ ਹੈ? ਉਹ ਕਹਿੰਦੇ, ਇੱਕ ਤਾਂ ਤੁਸੀਂ ਅਵੇਸਲੇ ਹੋ ਗਏ ਵੀ ਪੋਥੀ 'ਤੇ ਪੜ੍ਹ ਲਾਂਗੇ, ਜਦੋਂ ਦਿੱਤ ਕੀਤਾ ਪੜ੍ਹ ਲਾਂਗੇ। ਕਹਿੰਦੇ, ਮੰਨ ਲਓ ਲਾਈਟ ਨਾ ਹੋਵੇ, ਪੋਥੀ ਗੁੰਮ ਜੇ, ਮੌਕੇ 'ਤੇ ਪੋਥੀ ਨਾ ਹੋਵੇ, ਫਿਰ ਕੀ ਕਰੋਗੇ? ਕਹਿੰਦੇ, ਜਦੋਂ ਤੁਸੀਂ ਮੇਨ ਜਿਹੜੀ ਗੱਲ ਹੈ, ਜਿਹੜਾ ਉਹਨਾਂ ਦੇ ਤੱਤ ਸੀਗਾ, ਉਹ ਇਹ ਸੀ ਵੀ ਇੱਕ ਸ਼ਬਦ ਨੂੰ ਕੰਠ ਕਰੋਗੇ, ਘੱਟੋ ਘੱਟ 50-100 ਵਾਰੀ ਪੜ੍ਹੋਗੇ, ਅਭਿਆਸ ਹੋਏਗਾ, ਉਹ ਸ਼ਬਦ ਤੁਹਾਡੀ ਸੁਰਤ 'ਚ ਵਸੇਗਾ, ਅਤੇ ਉਹ ਫਿਰ ਤੁਹਾਡੇ ਅਭਿਆਸ ਨਾਲ ਬਾਣੀ ਕੰਠ ਕਰਨ ਦਾ ਜਿਹੜਾ ਬਹਾਨਾ ਹੈ, ਉਹਦੇ ਨਾਲ ਅਭਿਆਸ ਦਾ ਬੜਾ ਵੱਡਾ ਸਾਧਨ ਹੈ। ਸੋ ਇਸ ਤਰ੍ਹਾਂ ਗੁਰਬਾਣੀ ਜਿਹੜੀ ਹੈ, ਗੁਰਸਿੱਖ ਕੰਠ ਕਰਦੇ, ਅਤੇ ਕੰਠ ਤਾਂ ਹੀ ਹੁੰਦੀ ਜੇ ਵਾਰ ਵਾਰ ਪੜ੍ਹਦੇ ਹੈ। ਇਹੋ ਜਿਹੇ ਵੀ ਗੁਰਸਿੱਖ ਹੋ ਜਾਏ, ਸਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਦਸਮ ਗੁਰੂ ਗ੍ਰੰਥ ਸਾਹਿਬ ਜੀ ਦੀ, ਸ੍ਰੀ ਸਰਬਲੋਕ ਗ੍ਰੰਥ ਸਾਹਿਬ ਜੀ ਦੀ, ਭਾਈ ਗੁਰਦਾਸ ਜੀ ਦੀ ਸਾਰੀ ਬਾਣੀ ਕੰਠ। ਅਕਾਲੀ ਕੌਰ ਸਿੰਘ ਜੀ, ਨਿਹੰਗ ਸਿੰਘ ਜੀ ਨੂੰ 20 ਸਾਲ ਦੀ ਉਮਰ 'ਚ ਦੋਵੇਂ ਗੁਰੂ ਗ੍ਰੰਥ ਸਾਹਿਬ ਜੀ ਜਵਾਨੀ ਯਾਦ ਹੋ ਗਏ ਸੀ, ਆਦ ਔਰ ਦਸਮ ਦੇ। ਕੀ ਅਵਸਥਾ ਸੀ? ਕਿਉਂਕਿ ਪਿਛਲੇ ਜਨਮਾਂ ਤੋਂ ਬਾਣੀ ਪੜ੍ਹਦੇ ਹੀ ਆ ਰਹੇ ਸੀਗੇ, ਉਹਦਾ ਦੀਵਾ ਤਿਆਰ ਹੀ ਹੁੰਦਾ, ਸਿਰਫ ਲਾਈਟ ਜਗਾਉਣ ਦੀ ਦੇਰੀ ਹੁੰਦੀ ਹੈ, ਇਹੋ ਜਿਹੀ ਅਵਸਥਾ ਬਣ ਜਾਂਦੀ ਹੈ। ਹਾਂਜੀ, ਅਰਥ ਸਮਝ ਕੈ ਸਮਝੇ ਬਿਨਾ, ਚੰਗਾ ਹੋਵੇ ਅਰਥ ਸਮਝ ਕੇ ਪਾਠ ਕਰੋ। ਬਹੁਤ ਹੀ ਵਧੀਆ ਵੀ ਬਾਣੀ ਪੜ੍ਹਦੇ ਨਾਲ ਨਾਲ ਵੇਖੀਏ ਵੀ ਅਰਥ ਕੀ ਨੇ, ਅਰਥ ਸਮਝ ਕੇ ਪਾਠ ਕਰਨਾ। ਕਹਿੰਦੇ, ਜੇ ਅਰਥ ਸਮਝ ਕੇ ਨਹੀਂ ਆਉਂਦੇ ਤਾਂ ਵੀ ਚਿੰਤਾ ਨਹੀਂ, ਪਾਠ ਕਰੋ, ਪਾਠ ਕਰੋ। ਹੋ ਸਕਦਾ ਅੱਜ ਨਹੀਂ ਸਮਝ ਆਏ, ਕੱਲ੍ਹ ਆ ਜਾਣ, ਪਰਸੋਂ ਆ ਜਾਣ, ਹੌਲੇ ਹੌਲੇ ਟਾਈਮ ਬਣੇਗਾ, ਸਮਾਂ। ਬਾਣੀ ਉਹ ਵਾਹਿਗੁਰੂ ਦੀ ਕਿਰਪਾ ਨਾਲ ਸਮਝ ਆਉਂਦੀ ਹੈ। ਹਾਂਜੀ, ਬਿਨਾਂ ਪ੍ਰੇਮ ਕਹਿ ਪ੍ਰੇਮ ਸੋ ਕਹਨਾ, ਕਹਿੰਦੇ ਪ੍ਰੇਮ ਨਾਲ ਪੜ੍ਹੇ ਭਾਵੇਂ ਬਿਨਾਂ ਪ੍ਰੇਮ ਦੇ ਪੜ੍ਹੇ, ਪ੍ਰੇਮ ਨਾਲ ਤਾਂ ਬਾਣੀ ਪੜ੍ਹੇ। ਅਤੇ ਕੋਈ ਕਹਿੰਦਾ ਵੀ ਮੇਰਾ ਮਨ ਨਹੀਂ ਲੱਗਦਾ, ਮਨ ਕਿਉਂ ਨਹੀਂ ਲੱਗਦਾ, ਪ੍ਰੇਮ ਨਹੀਂ ਹੈ ਮੈਨੂੰ ਬਾਣੀ ਨਾਲ, ਮੇਰਾ ਮਨ ਨਹੀਂ ਲੱਗਦਾ, ਮੈਨੂੰ ਦਿਲ ਨਹੀਂ ਕਰਦਾ ਜੀ, ਮੈਂ ਬਾਣੀ ਪੜ੍ਹਨ ਨੂੰ ਜੀ ਨਹੀਂ ਕਰਦਾ, ਪ੍ਰੇਮ ਕੋਈ ਨਹੀਂ ਅੰਦਰ, ਇਸ ਕਰਕੇ। ਕਹਿੰਦੇ ਤਾਂ ਵੀ ਪੜ੍ਹੋ, ਮਜਬੂਰ ਕਰਕੇ ਬਹਿ ਜਾ, ਬਹਿ ਪੜ੍ਹ, ਧੱਕੇ ਨਾ ਪੜ੍ਹੋ। ਕਹਿੰਦੇ ਬਿਨਾਂ ਪ੍ਰੇਮ, ਬਿਨਾਂ ਪ੍ਰੇਮ ਦੇ ਵੀ ਪੜ੍ਹ ਦਿਓ ਤਾਂ ਵੀ ਫਲ ਮਿਲੇਗਾ, ਜੇ ਪ੍ਰੇਮ ਨਾਲ ਪੜ੍ਹੋਗੇ ਤਾਂ ਫਿਰ ਤਾਂ ਕਿਆ ਬਾਤਾਂ ਨੇ, ਜੇ ਬਿਨਾਂ ਪ੍ਰੇਮ ਦੇ ਵੀ ਪੜ੍ਹੋਗੇ ਤਾਂ ਪ੍ਰੇਮ ਵੀ ਮਿਲ ਜਾਏਗਾ, ਸਾਰਾ ਕੁਛ ਬਣੇ। ਪੜ੍ਹੋ ਜ਼ਰੂਰ ਬਾਣੀ, ਛੱਡੋ ਨਾ। ਹਾਂਜੀ,
ਪਠਨ ਨੇਮ ਗੁਰਬਾਣੀ ਕਰੈ। ਗੁਰਬਾਣੀ ਪੜ੍ਹਨ ਦਾ ਨੇਮ ਨਾ ਛੱਡੇ, ਕਰੇ ਜਾਵੇ। ਘਟਕਾ ਜਾਮ ਕੇ ਨਿਸ ਦਿਨ ਰਰੈ। ਇੱਕ ਘੜੀ ਪੜ੍ਹੇ, ਇੱਕ ਪਹਿਰ ਪੜ੍ਹੇ। ਘੜੀ ਹੁੰਦੀ ਹੈ ਅੱਧਾ ਘੰਟਾ ਲਗਭਗ, 24 ਮਿੰਟ ਦੀ ਘੜੀ ਹੁੰਦੀ ਹੈ ਜੀ, 24 ਮਿੰਟ ਦੀ। ਕਹਿੰਦੇ ਮੰਨ ਲਓ ਅੱਧਾ ਘੰਟਾ ਕਰ ਲਓ ਪਾਠ, ਅੱਜ ਅੱਧਾ ਘੰਟਾ ਕੀਤਾ, ਕੱਲ੍ਹ ਘੰਟਾ ਕਰੋ। ਕਹਿੰਦੇ ਫਿਰ ਤਿੰਨ ਪੈਰ, 3 ਘੰਟਿਆਂ ਦਾ ਇੱਕ ਪੈਰ ਹੁੰਦਾ ਜਾਮ, ਜਿਹਨੂੰ ਪੈਰ ਕਹਿੰਦੇ ਆਪਾਂ ਆਮ, ਅਤੇ ਉਹਨੂੰ ਪੁਰਾਣੀ ਬੋਲੀ 'ਚ ਜਾਮ ਵੀ ਲਿਖਿਆ, ਗੁਰਬਾਣੀ 'ਚ ਵੀ ਜਾਮ ਆਉਂਦਾ। 8 ਜਾਮ 64 ਘੜੀ ਤੋਏ ਨਿਰਖਤ ਰਹੇ ਜੀਓ, ਜਾਮ ਮੈਨੇ ਪੈਰ। ਕੋਈ ਘੜੀ ਪੜ੍ਹੇ ਭਾਵੇਂ ਕੋਈ ਪੈਰ ਪੜ੍ਹੇ, ਯਾਨੀ ਘੰਟਾ, 2 ਘੰਟੇ 2.5 ਘੰਟੇ 3 ਘੰਟੇ, ਜਿੰਨਾ ਹੋ ਸਕਦਾ ਵੱਧ ਤੋਂ ਵੱਧ ਬਾਣੀ ਪੜ੍ਹੋ। ਹਾਂਜੀ, ਚੱਲ ਆਏ ਪੁਨ ਖੇਲ ਸ਼ਿਕਾਰੇ। ਇਹ ਸਿੱਖਿਆ ਗੁਰੂ ਸਾਹਿਬ ਦੇ ਕੇ ਸ਼ਿਕਾਰ ਖੇਡ ਕੇ ਵਾਪਸ ਕੀਰਤਪੁਰ ਸਾਹਿਬ ਆ ਗਏ। ਦਖਤ ਪਾਲਤ ਮ੍ਰਿਗਨ ਹਜ਼ਾਰੇ। ਮਹਾਰਾਜ ਜੀ ਦੇਖਤ ਪਾਲਤ ਜਾਨਵਰਾਂ ਨੂੰ ਮਾਰਦੇ ਨਹੀਂ ਸੀ ਹੁੰਦੇ, 7ਵੇਂ ਪਾਤਸ਼ਾਹ ਸ਼ਿਕਾਰ ਖੇਡਣ ਗਏ, ਜਿਉਂਦੇ ਫੜ ਕੇ ਲੈ ਆਉਣਾ, ਫਿਰ ਉਹਨਾਂ ਨੂੰ ਪਾਲਣਾ, ਫਿਰ ਛੱਡ ਆਉਣਾ, ਫਿਰ ਫੜ ਲਿਆਉਣਾ ਹੋਰਾਂ ਨੂੰ। ਇਸ ਤਰ੍ਹਾਂ ਸਤਿਗੁਰੂ ਜੀ ਮਹਾਰਾਜ 6ਵੇਂ 7ਵੇਂ ਪਾਤਸ਼ਾਹ ਜੀ ਸ਼ਿਕਾਰ ਖੇਡਦੇ ਸਨ। ਤੇ ਉਪਦੇਸ਼ ਕਰਤ ਕਲਿਆਣੇ। ਤੇ ਸਿੱਖਾਂ ਨੂੰ ਭਗਤੀ ਦਾ, ਬਾਣੀ ਦਾ, ਜਪ ਤਪ ਦਾ, ਲੋਹ ਲੰਗਰ ਚਲਾਉਣ ਦਾ ਉਪਦੇਸ਼ ਦੇ ਕੇ ਉਹਨਾਂ ਦਾ ਕਲਿਆਣ ਕਰਦੇ ਸਨ। ਪਰ ਉਪਕਾਰ ਸਦਾ ਗੁਰਠਾਨੇ। ਸਭ ਦਾ ਭਲਾ ਕਰਦੇ, ਸਭ ਦਾ ਉਧਾਰ ਕਰਦੇ, ਪਰ ਉਪਕਾਰੀ ਗੁਰੂ ਹਰਿਰਾਇ ਸਾਹਿਬ ਜੀ। ਸੋ ਮਹਾਰਾਜ ਜੀ ਦੀ ਇਹ ਪਾਵਨ ਕਥਾ, ਗੁਰਬਾਣੀ ਦੇ ਪਾਠ ਦੀ ਮਹਿਮਾ ਜ਼ਰੂਰੀ ਭਾਈ, ਛੱਡਣਾ ਨਹੀਂ ਬਾਣੀ ਨੂੰ। ਜਿਵੇਂ ਵੀ ਹੋਵੇ ਗੁਰਬਾਣੀ ਪੜ੍ਹੋ, ਸੁਣੋ, ਗਾਓ, ਇਹਦੇ ਨਾਲ ਤੁਹਾਡਾ ਭਲਾ ਹੋਵੇਗਾ। ਇਹ ਸਿੱਖਿਆ ਦਿੱਤੀ ਮਹਾਰਾਜ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਨੇ। ਭੁੱਲਾਂ ਚੁੱਕਾਂ ਦੀ ਖਿਮਾ, ਹੇ ਗੋਬਿੰਦ, ਹੇ ਗੋਪਾਲ, ਹੇ ਦਿਆਲ ਲਾਲ, ਪ੍ਰਾਣ ਨਾਥ ਨਾਥ ਸਖੇ ਦੀਨ ਦਰਦ, ਹੇ ਸਮਰੱਥ ਅਗੰਮ ਪੂਰਨ ਮੋਹਿ ਅੰਧ ਕੂਬ ਮਹਾ ਭਿਆਨ, ਨਾਨਕ ਪਾਰ ਉਤਾਰ, ਆਏ ਪ੍ਰਭ ਸਰਨਾਗਤੀ ਕਿਰਪਾ, ਨਿਤ ਦਿਆਲ, ਏਕ ਅੱਖਰ ਹਰ ਮਨ ਬਸਤੁ, ਨਾਨਕ ਹੋਤ ਨਿਹਾਲ, ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰੂ ਪਾਰ ਉਤਾਰਨ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ, ਆਨੰਦ ਓਅੰਕਾਰ, ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਰ ਛੇਤੀ, ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਿਵਾਰ ਭਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਇਹ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ, ਇਹ ਮਨ ਮੇਰਿਆ, ਤੂੰ ਸਦਾ ਰੋ ਹਰ ਨਾਲੇ, ਹਰ ਨਾਲ ਰੋ ਤੂੰ ਮਨ ਮੇਰੇ, ਦੁੱਖ ਸਾ ਵਿਸਾਰਣਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉਂ ਮਨੋ ਵਿਸਾਰੇ, ਕਹਿ ਨਾਨਕ ਮਨ ਮੇਰੇ, ਸਦਾ ਰੋ ਹਰ ਨਾਲੇ, ਸਾਚੇ ਸਾਹਿਬਾ ਕਿਆ ਨਾਹੀਂ ਕਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸਦੇ ਸੋ ਪਾਵੇ, ਸਦਾ ਸਿਵ ਸਲਾਹ ਤੇਰੀ, ਨਾ ਮਨ ਵਸਾਵੇ।